खोई। गुण निदान भगतन कौ वर्तन बिरला पावे कोई। मेरे मन जप गुरु गोपाल प्रभु सोई, जाकी शरण पया सुख पाइए, बहुड़ दुख न होई। वड़ पागी साधु संग पुरापत, तिन पेटत तुर मत खोई। तिन की तूर नानक दास वंछे, जिन हर नाम हृदय परोई, जिन हर नाम हृदय परोई। शरण जो सुन शरणिया आए, शरण जो सुन शरणिया आए, शरण जो सुन शरणिया शरण जोग सुन शरणियाए, शरण जोग सुन शरणियाए। कर कृपा प्रभु आप मिलाए, कर कृपा प्रभु आप मिलाए, जी शरण जो शरणियाए, शरण जोग सुन शरणियाए, जी शरण जोग शरण शरणियाए, शरण जोग सुन शरणियाए। मिट गए वैरो दए सब रेना, मिट गए वैरो दए सब रेना, मिट गए वैरो
सब रे घी अमृत नाम साधु संग लैन हो अमृत नाम साधु संग लैन घी अमृत नाम साधु संग लैन कर कृपा प्रभु आप मिलाए कर कृपा प्रभु आप मिलाए कर कृपा प्रभु आप मिलाए शरण योग सुन शरणियाए शरण योग सुन शरणियाए कर कृपा प्रभु आप मिलाए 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 शरण योग सुन शरणियाए शरण योग सुन शरणियाए अमृत नाम साधु संग लैन अमृत नाम साधु संग लैन जी अमृत नाम साधु संग लैन कृपा प्रभु आप मिलाए कर कृपा प्रभु आप मिलाए कर कृपा प्रभु आप मिलाए कर कृपा प्रभु आप मिलाए
शरण जोग सुन शरणिया शरण जोग सुन शरणिया शरण जोग सुन शरणिया शरण जोग सुन शरणिया रत्ना कहते राम नाम सुन रत्ना कहते कर कृपा प्रभु आप मिलाए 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 जी शरण योग सुन शरणिया शरण योग सुन शरण जोग शरण जोग सुन शरणिया शरण जोग सुन शरणिया वाहेगुरु वाहेगुरु वाहे सो परसन भए गुरुदेव वाहिगुरु पूर्ण होई सेवक की सेव आल जंजाल बेकार ते रहते राम नाम सुन रसना कहते कर प्रसाद दया प्रभु तारी कर प्रसाद दया प्रभु तारी नानक निभही केप हमारी वाहिगुरु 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 जी कारु परसाद दया प्रभु दया प्रभु
हमारी हो नानक निबही देव हमारी कर कृपा प्रभु आप मिलाए कृपा प्रभु आप मिलाए कर कृपा प्रभु आप मिलाए जी शरण जो सुन शरणियाए शरण जो सुन शरणियाए कर कृपा शरण शरणियाए हो शरण जो शरण जो सुन शरणियाए हो शरण जो सुन शरणिया जिन्नी भी संगत हफ्तावारी समागम विच शामिल होने वास्ते कुछ शरीर इत्थे पहुंचे है बहुत संगतां इंटरनेट के माध्यम राही अपने घरां विच बैठ के लाइव लाभ प्राप्त कर रहे हैं। सो थोड़े समय तक भाई साहब जी ने भी सतगुरु की हजूरी विच पहुंच जाना है। कुछ समय के लिए जो कि भाई गुरप्रीत सिंह जी बड़े प्यार नाल शब्द गा रहे सी सुखमनी साहब की बाणी विचों शरण जोग सुन सरनी आए कर कृपा प्रभ आप मिलाए मिट गए बैर भय सब दीन अमृत नाम साध संग लैन सुप्रसन्न भय गुरदेव पूर्ण होई सेव की सेव आल जंजाल विकार ते रहते राम नाम सुन रसना कहते कर प्रसाद दया प्रभ धारी नानक निभही खेप अमारी। आओ फतेह नाल सांझ पाईए सारे आखो जी वाहिगुरु जी का खालसा वाहिगुरु जी की फतेह। एक गल नोट करन वाली है सुखमनी साहब की एक ऐसी बाणी है जिहड़ी बहुतात विच साडे भाईचारे विच पढ़ी जाण वाली है क्योंकि आम तौर पर नॉर्मली बंदा कहिंदा अखंड पाठ नहीं सहज पाठ नहीं चलो सुखमनी साहब का पाठ कर लो। जिस वेले गुरु अर्जन देव पातशाह का प्रकाश वाहिगुरु शहीदी पुरब आउंदा है उस वेले भी यह बाणी बहुतात विच साडे गुरुद्वारियां दे विच पढ़ी जाती है बीबियां वल्लों। आम तौर पर भी बहुत इदां दे हैगे आ जिहड़े हर रोज़ एक पाठ सुखमनी साहब दा पैणा दुपहरे वेलियां हुंदियां पढ़ लैंदियां पर प्रॉब्लम यह है जिदां कि भाई साहब भी गल करदे हुंदे आ बाणी पढ़ी बहुत जा रही है पर समझ ही नहीं जा रही। तोता रटन वाले पासे साडा ध्यान ज़्यादा है गिनतियां मिनतियां दे चक्करां विच पए होए आ क्योंकि साडे दिमाग विच फिट ही इदां कीता गया भी जे तुसीं इन्ने पाठ करोगे सुखमनी सुखां दी मणी है ते तुहाडे ते कृपा होएगी। वैसे ते सारी बाणी ही कृपा करदी है पर साडे दिमाग विच गलत बिठा दिता गया।
जी किते सी समझन वाले पासे तुरदे, विचारन वाले पासे तुरदे, अज साडे समाज दी रूपरेखा कुछ होर होनी सी। मैं अज दुपहरे भी गल कर रहा सी, सानू समाज विचों एक नाम मिलिया सिख, जिदे दस्तार बनी हुई है या जिदे नाम पिछे सिंह लगे है, कौर लगे है, उन्हों जो कोई पुछता है भी तेरा रिलीजन की है, कहिंदा मैं सिख रिलीजन है, मैं सिख धर्म नूं बिलोंग करदा। वैसे तो आपां गल बहुत वारी खुल के की भी सिख एक विचारधारा है, ये कोई मजहब नहीं, ये कोई फिरका नहीं। खैर हुण असी अपने आप नूं सिख ते अखवाउंदे आ, सिख ते कहा रहे आ, पर साडे विचों सिखण दी समझण दी जिहड़ी रुचि सी ओह खत्म हो गई। सुखमणी साहिब पढ़ी बहुत जा रही है पर समझी नहीं जा रही, विचार ही नहीं जा रही। जे किते असी समझण वाले पासे तुरदे, सिखण वाले पासे तुरदे, ते अज साडे सुभा विचों गुरु नानक दी सोच ने झलकना सी। गुरु अर्जन साहब, सुखमणी साहब गुरु अर्जन साहब की बाणी है, गुरु अर्जन साहब का ज्ञान है, गुरु अर्जन साहब के बोल है, गुरु अर्जन साहब की सोच है, ये तो पढ़ी बहुत जाती है पर साढ़े सुभाव में झलकती नहीं। कितनी बारी पढ़ते करण कारण प्रभ एक है दूसर नहीं कोई, करता ते क्रिएटर इको ही है, पर फिर भी साढ़े दिमाग में किन्ने तरह की गल्लां बैठिया हुई है, वह बाबा भी कुछ करता है, वह फलाना साध भी कुछ करता है, कितना कुछ चुकी फिर समाज से बहुत अगे लंघ गए, विज्ञान ने तो बहुत तरक्की कर ली है, लोग डिवेलप हो रहे हैं, पर साड़ी सोच कित्थे खड़ी है। जिहड़े बाणी नूं अपना गुरु कहिंदे है, जिहड़े बाणी दे सिख अखवाउंदे, जिहड़े कहिंदे असीं गुरु ग्रंथ साहिब दे सिख हाँ, गुरु ग्रंथ साहिब दे सिखो, जदा अपनी जिंदगी विच झात मार के वेखो ते सही कि असीं सचमुच सिख हैगे आ। जे असीं सिख हुंदे ते साडे सुभाव विचों गुरु नानक दी सोच ने झलकना सी, गुरु नानक दी विचार ने झलकना सी, गुरु अर्जन साहब दी विचार ने झलकना सी, पर अज झलक नहीं रही। इहदा कारण की है, असी उहनां दी सोच नूं प्यार नहीं करदे, आ उहनां दी सोच है, आ उहनां दी समझ है। जपजी साहब दी बाणी साडे समाज विच बहुत ज्यादा पढ़ी जांदी है पर समझण वाले पासे नहीं तुरदी। कितना चंगा होंदा जे असीं गुरबाणी नूं समझ के विचार के अपनी जिंदगी दे विच लागू कर दे, होर अगे वधदे, होर अगे वधदे, ते अपनी जिंदगी दे विच एक सोहना जीवन जीउण लग पैंदे। आ जिहड़ा पावन शब्द भाई साहिब जी पढ़ रहे सीगे, शरण जोग सुन सरनी आए, कर किरपा प्रभ आप मिलाए, इह उस शख्सियत दे बोल है। सीधा जिहा जिहड़ा भाव अर्थ इहदे विच झलक रिहा है वी एक अंदर तड़फ है, एक अंदर इच्छा है, एक अंदर चाहना है जिंदगी दे अंदर कुछ समझण दी, सच समझण, क्योंकि आले दुआले विच कूड़ बहुत है, आले दुआले विच गलत प्रचार बहुत किया जाता है, पर अंदर इच्छा है, अंदर चाहना है भी असलियत की है। आले दुआले विच रब बारे प्रचार बहुत किया जाता है, रब दे रूप बड़े पेश किए जाते हैं, पर अंदर एक तड़फ है भी मैं असलियत नूं समझा, सच्चाई नूं समझा भी सच्चाई की है। ते आपां किन्नी वारी गल करते होंगे हाँ, जिहड़े बंदे नूं प्यास लगती है पानी की भाल वह करता है, सियाणे हो तुसीं कदे ਇਹ ਤੇ ਪੁਰਾਣੀਆਂ ਐਗਜ਼ੈਂਪਲਾਂ ਨੇ ਜਦੋਂ ਖੂਹ ਹੁੰਦੇ ਸੀ, ਅੱਜ ਕੱਲ੍ਹ ਤੇ ਸਮਰਸੀਬਲ ਮੋਟਰਾਂ ਆ ਗਈਆਂ, ਤੇ ਪੁਰਾਣੀਆਂ ਉਦਾਹਰਨਾਂ ਦਿੰਦੇ ਹੁੰਦੇ, ਕਹਿੰਦੇ ਕਦੇ ਖੂਹ ਚੱਲ ਕੇ ਪਿਆਸੇ ਵੱਲ ਨਹੀਂ ਜਾਂਦਾ ਹੁੰਦਾ, ਪਿਆਸਾ ਚੱਲ ਕੇ ਖੂਹ ਵੱਲ ਜਾਂਦਾ। ਬੰਦਾ ਭੋਜਨ ਦੀ ਭਾਲ ਉਦੋਂ ਕਰਦਾ ਜਦੋਂ ਉਹਨੂੰ ਭੁੱਖ ਲੱਗੀ ਹੋਵੇ, ਤੇ ਇਸੇ ਤਰ੍ਹਾਂ ਆ ਜਿਹੜੀ ਇੱਛਾ ਰੱਖੀ ਜਾ ਰਹੀ ਹੈ ਵੀ ਸ਼ਰਨ ਯੋਗ ਸੁਣ, ਜਦੋਂ ਅਸੀਂ ਸੁਣਿਆ ਵੀ ਉਹ ਪਰਮਾਤਮਾ ਘੱਟ ਘੱਟ ਵਿੱਚ ਮੌਜੂਦ ਹੈ, ਜਿਹਦੇ ਬਾਰੇ ਤਰ੍ਹਾਂ ਤਰ੍ਹਾਂ ਦਾ ਪ੍ਰਚਾਰ ਕੀਤਾ ਜਾਂਦਾ ਹੈ,
ਉਹ ਕਾਦਰ ਹੀ ਕੁਦਰਤ ਹੈ। ਕੁਦਰਤ ਦੇ ਰੂਪ ਵਿੱਚ ਸਾਡੇ ਸਾਹਮਣੇ ਕਾਦਰ ਫੈਲਿਆ ਹੋਇਆ ਤੇ ਜਦੋਂ ਇਹਨਾਂ ਸੁਣਿਆ ਸਭੈ ਘੱਟ ਰਾਮ ਬੋਲੈ, ਕਿਉਂਕਿ ਬਾਬਾ ਕਬੀਰ ਸਾਹਿਬ ਜੀ ਦੇ ਪਹਿਲਾਂ ਬੋਲਦੇ ਰਾਮਾ ਬੋਲੈ, ਰਾਮ ਬਿਨਾਂ ਕੋ ਬੋਲੈ ਦੇ। ਜਦੋਂ ਭਗਤ ਨਾਮਦੇਵ ਜੀ ਵਰਗਿਆਂ ਦੀ ਸੋਚ ਨੂੰ ਸੁਣਿਆ, ਈਪੈ ਬੀਠਲ ਉਬੈ ਬੀਠਲ ਬੀਠਲ ਬਿਨ ਸੰਸਾਰ ਨਹੀਂ, ਜਦੋਂ ਗੁਰੂ ਨਾਨਕ ਪਾਤਸ਼ਾਹ ਵਰਗਿਆਂ ਦੀ ਸੋਚ ਨੂੰ ਸੁਣਿਆ, ਅਣਕ ਭਾਂਤ ਹੋਏ ਪਸਰਿਆ ਨਾਨਕ ਇੱਕ ਅੰਕਾਰ, ਫਿਰ ਕਹਿੰਦੇ ਇੱਛਾ ਜਾਗੀ ਸ਼ਰਨ ਯੋਗ। ਉਹਤੇ ਕੁਦਰਤ ਦੇ ਰੂਪ ਵਿੱਚ ਜਿਹੜਾ ਪ੍ਰਮਾਤਮਾ ਸਾਡੇ ਸਾਹਮਣੇ ਉਹਤੇ ਹਰ ਇੱਕ ਦੀ ਕਿਰਪਾ ਕਰਦਾ, ਉਹਤੇ ਹਰ ਇੱਕ ਦੀ ਸ਼ਰਨ ਦਿੰਦਾ। ਜਿਹੜਾ ਮਰਜ਼ੀ ਉਹਦੀ ਸ਼ਰਨ ਵਿੱਚ ਚਲਿਆ ਜਾਵੇ ਉਹ ਦੁਰਕਾਰਦਾਰ ਨਹੀਂ, ਉਹ ਹਰ ਇੱਕ ਨੂੰ ਪ੍ਰਵਾਨ ਕਰਦਾ ਕੋਈ ਮਰਜ਼ੀ ਹੋਵੇ। ਤੇ ਪਾਤਸ਼ਾਹ ਕਹਿੰਦੇ ਸ਼ਰਨ ਯੋਗ ਸੁਣ ਸ਼ਰਣੀ ਆਏ ਕਰ ਕਿਰਪਾ ਪ੍ਰਭ ਆਪ ਮਿਲਾਏ। ਕਰ ਪ੍ਰਸਾਦ ਦਇਆ ਪ੍ਰਭ ਤਾਰੀ, ਕਰ ਪ੍ਰਸਾਦ ਦਇਆ ਪ੍ਰਭ ਤਾਰੀ, ਦਇਆ ਪ੍ਰਭ ਤਾਰੀ, ਜੀ ਨਾਨਕ ਨਿਬਹੀ ਖੇਪ ਹਮਾਰੀ, ਨਾਨਕ ਨਿਬਹੀ ਖੇਪ ਹਮਾਰੀ, ਜੀ ਨਾਨਕ ਨਿਬਹੀ ਖੇਪ ਹਮਾਰੀ, ਓ ਨਾਨਕ ਨਿਬਹੀ ਖੇਪ ਹਮਾਰੀ, ਕਰ ਕਿਰਪਾ ਪ੍ਰਭੁ ਆਪ ਮਿਲਾਏ, ਕਿਰਪਾ ਪ੍ਰਭੁ ਆਪ ਮਿਲਾਏ, ਕਰ ਕਿਰਪਾ ਪ੍ਰਭੁ ਆਪ ਮਿਲਾਏ, ਕਰ ਕਿਰਪਾ ਪ੍ਰਭੁ ਆਪ ਮਿਲਾਏ, ਸ਼ਰਨ ਯੋਗ ਸੁਣ ਸ਼ਰਨੀਆ, ਸ਼ਰਨ ਯੋਗ ਸੁਣ ਸ਼ਰਨੀਆ, ਸ਼ਰਨ ਯੋਗ ਸ਼ਰਨ ਯੋਗ ਸੁਣ ਸ਼ਰਨੀਆ, ਸ਼ਰਨ ਤਾਂ ਕਰਕੇ ਅੰਦਰ ਇਹ ਸ਼ੌਂਕ ਹੋਵੇ, ਇੱਛਾ ਹੋਵੇ ਸੱਚ ਨੂੰ ਜਾਣਨ ਦੀ, ਅਸਲੀਅਤ ਨੂੰ ਸਮਝਣ ਦੀ। ਭੁੱਖ ਲੱਗੀ ਹੋਵੇ ਤਾਂ ਪ੍ਰਸ਼ਾਦੇ ਦੀ ਭਾਲ ਵਿੱਚ ਬੰਦਾ ਜਾਂਦਾ। ਇਸੇ ਕਰਕੇ ਤੇ ਬੇਨਤੀ ਕਰੀ ਦੀ ਹੈ ਵੀ ਗਿਆਨ ਜਿਹੜਾ ਉਹ ਦਿੱਤਾ ਨਹੀਂ ਜਾਂਦਾ, ਉਹ ਲਿਆ ਜਾਂਦਾ। ਸੋ ਆਓ ਭਾਈ ਸਾਹਿਬ ਜੀ, ਸਤਿਗੁਰੂ ਦੀ ਹਜ਼ੂਰੀ ਵਿੱਚ ਪਹੁੰਚ ਚੁੱਕੇ ਹੈ, ਰਹਿੰਦਾ ਸਮਾਂ ਭਾਈ ਸਾਹਿਬ ਜੀ ਤੋਂ ਲਾਹਾ ਪ੍ਰਾਪਤ ਕਰੀਏ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੰਘ ਹੋਰ ਅੱਗੇ ਨੂੰ ਹੋ ਜਾਓ, ਪਿੱਛੇ ਬੀਬੀਆਂ ਪੈ ਜਾਣੀਆਂ, ਅੱਗੇ ਨੂੰ ਹੋ ਜਾਓ, ਪਿੱਛੇ ਵਾਲੇ ਅੱਗੇ ਨੂੰ ਆ ਜਾਓ, ਬੀਬੀਆਂ ਇੱਧਰ ਆ ਜਾਓ, ਇੱਥੇ ਥਮਲੇ ਦੇ ਨਾਲ ਅੱਗੇ।
We'll be right back.
ਧੰਨ ਵਾਹਿਗੁਰੂ ਵਾਹਿਗੁਰੂ ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ ਖੰਭ ਵਕਾਂਦੜੇ ਜੇ ਲਹਾ ਕਿੰਨਾ ਸਵਾਮੀ ਤੂ ਤਨ ਜੜਾਈ ਆਪਣੇ ਲਹਾ ਸੋ ਸੱਜਣ ਟੋ ਆਓ ਰਲ ਕੇ ਕੁਝ ਸਮਾਂ ਗੁਰਬਾਣੀ ਕੀਰਤਨ ਕਰੀਏ ਟਕਾ ਨਾਲ ਬੈਠੀ ਆਵਾਜ਼ ਫਟ ਰਹੀ ਹੈ ਕਿਸੇ ਚੀਜ਼ ਜਾਂ ਤਾਂ ਕੋਈ ਬਕਸੇ ਦੀ ਪ੍ਰੋਬਲਮ ਹੈ ਵੇਖੋ ਜਾਂ ਕੋਈ ਹੋਰ ਕਾਰਨ ਹੋ ਸਕਦਾ ਟਕਾ ਨਾਲ ਬੈਠ ਕੇ ਗੁਰਬਾਣੀ ਕੀਰਤਨ ਕਰੀਏ ਜਿੰਨੇ ਕੁ ਬੈਠੇ ਹੈ ਮਨ ਜੋੜ ਕੇ ਬੈਠਿਓ ਬਾਕੀ ਜਿਹੜੇ ਘਰਾਂ ਵਿੱਚ ਸੁਣਨ ਵਾਲੇ ਹਨ ਉਹ ਵੀ ਹਾਜ਼ਰ ਹੋ ਕੇ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ ਮਿਲ ਹੋ ਪਿਆਰੇ ਜੀਆ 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 ਪ੍ਰਭ ਕੀਆ ਤੁਮਾਰਾ ਥੀਆ ਪ੍ਰਭ ਕੀਆ ਤੁਮਾਰਾ ਥੀਆ ਪ੍ਰਭ ਕੀਆ ਤੁਮਾਰਾ ਥੀਆ ਮਿਲ ਹੋ ਪਿਆਰੇ ਜੀਆ ਮਿਲ ਹੋ ਪਿਆਰੇ ਜੀਆ ਮਿਲ ਹੋ ਪਿਆਰੇ ਜੀਆ ਮਿਲ ਹੋ ਪਿਆਰੇ ਜੀਆ ਮਿਲ ਹੋ ਪਿਆਰੇ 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 ਮਿਲ
मिल हो प्यारे, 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 मिल हो प्यारे जिया, मिल हो प्यारे जिया, हो प्यारे जिया, मिल हो प्यारे जिया, मिल हो प्यारे, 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 मिल हो प्यार जी, मिल हो प्यारे जिया, मिल हो प्यारे जिया, मिल हो प्यारे जन्म, अनक जन्म बहुत जोनी मरमिया, अनक जन्म बहुत जोनी मरमिया, बहर बहर दुख पाया, बहर बहर दुख पाया, तुमरी कृपा ते मानुख बह पाई है, तुमरी कृपा ते पाई है, तुमरी कृपा ते मानुख बह पाई है, तुमरी कृपा ते मानुख बह पाई है, देह ओ दर्श हर राया, देहो दर्श हर राया, देहो दर्श हर राया, देहो दर्श देहो दर्श हर राया, देहो दर्श हर राया, जी देहो दर्श हर राया, देहो दर्श हर राया, मिल हो प्यारे प्यारे, मिल हो प्यारे।
मेरे अनाथ कृपा जिस नाथ में दिखायो दर्शन साध संगत के कर कृपा पूर देहो संतन की सुख नानक एह बानुछे सुख नानक एह बानुछे हो प्यार जिया मिल हो प्यार जिया मिल हो प्यार किया तुम्हारा धिया Hello.
वाहेगुरु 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 तन सुवेला कड़ी धन तन सोवेला कड़ी धन तन मूरत पलसार तन सो दिन सुजोगड़ा जित डिठा गुरदरसार तन सोवेला जी दर्शन करना तन सोवेला जी दर्शन करना जित दर्शन करना तन सोवेला जी गज के तन सुवेला जी जित दर्शन तन सुवेला जी दर्शन करना जित दर्शन करना दर्शन गज के भाई गज के तन सुवेला जी जित दर्शन करना पढ़ो वारी सिर भाई दर्शन करना
गए भाई दर्शन करना तन सुविला जी जित दर्शन करना दर्शन तन सुविला जित दर्शन करना दर्शन करना जित दर्शन करना तन सुविला तन सो आओ सब तो पहला आपा अपनी विचारधारक जिहड़ी स्टेटमेंट पढ़ते हाँ जिसने नाल आउणा आवे जिन्हें नहीं आउणा ना आवे साड़ी सोच स्पष्ट है असी समर्पित हाँ उन्हां 35 इनकलाबी विचारधारा वाले महापुरखां भगतां ते गुरुआं नूं जिन्हां ने अपने समें विच समाजिक कुरीतियां विरुद्ध खुल के अपनी आवाज बुलंद कीती समाज नूं विकासशील बनाउण वास्ते हर संभव यतन कीता उस समय दे पुजारी ने समय दीयां सरकारां नाल रल के इस लहर नूं खत्म करन वास्ते अपनी पूरी वाह लाई पर इन्हां योधियां ने पुजारी नाल समझौता करन दी थां चाई चाई हर सजा चाहे वह मौत ही क्यों ना होवे उहनूं खिड़े मत्थे प्रवान कीता असी समर्पित हाँ उन्हां 35 महापुरखां दी बाणी दे संग्रह श्री गुरु ग्रंथ साहिब जी नूं जिन्हां ने सानू ज्ञान दे राहे तोर के सतगुर मेरा सदा सदा ना आवे ना जाए वह अविनाशी पुरख है सब मैं रहिया समाए कह के सर्वव्यापी हर थां हर समय मौजूद रहण वाले सतगुरु भाव सच्चे ज्ञान वल इशारा कीता अते समुचे पसारे नू एक ही परमात्मा एक रस व्यापक सब गोबिंद है दा नारा ला के सानू साडे पैरां ते खड़ा कीता उसे एक दा रूप कह के अपने आप नू लभना ही रब नू लभना दसिया साडे नजरिए मुताबक गुरबाणी कर्म नू ही धर्म मंदी है अपनियां जिम्मेवारियां अपने फर्जां नू पछाणे बिना मन दी शांति नहीं मिल सकती सो जिहड़े भी वीर भैणां साडे इस नजरिए नू समझ के नाल तुरना चाहुंदे है उहनां नू जी आया कहांगे जिहड़ा कोई किसे वक्खरी शक्ति नू मन के जिंदगी जिउणी चाहुंदा है उहनू भी पूर्ण आजादी है असीं मन्नदे हां दसां पातशाहियां दे त्याग नाल भरे समाज लई कुझ कर गुजरन वाले इतिहास नू जिथे वड्डे वड्डे महलां नू ठोकरां मार पातशाहां ने अपने टीचे नू समर्पित हो अगे जाण नू तरजीह दित्ती असी नास्तक हाँ पुजारी वल्लों दसे जांदे रब तो जो समाज विच धर्म के नाँ ते जातां दे नाँ ते हो रही गुंडागर्दी अते कतलोगारत वेख के भी चुप रहिंदा है असी नहीं मनदे लीडरां दे गुलाम पक्षपाती जथेदारां नू अते आपू बने साध बाबे ब्रह्म गियानियां नू साडा मनना है रब नू समझना ही रब पूजना है पुजारी दा दसिया रब साडे सिर चुकाउण ते ही रहिंदा है ते गुरबाणी विच दसिया रब सानू ज्ञानवान हो के सिर उठाउण नू कहिंदा है सो सारे वीर भैणां इस आत्म विश्वास भरन नाल भरन वाली विचारधारा नू समर्पित हुंदे आ गज के आखो वाहिगुरु जी का खालसा वाहिगुरु जी की फतेह वाहिगुरु जी की फतेह हाँ जी टका बना के बैठना है ये फट रही है आवाज जां ते कोई मैनू लगता है कि तुहाडा बक्सा झड़ गया उहदे करके सारे साउंड च इदां आवाज आ रही है जां कोई होर कारण लगता हुण मैनू लगता इहदे नाल ही अज चलू इदां ही सारना पऊ कोई गल नहीं कोई शक नहीं भाई साडे साउंड सिस्टम वाले बंदियां दी मेहनत ते कोई शक नहीं इहनां दी सेवा ते कोई शक नहीं इहनां दे प्यार ते कोई शक नहीं इहनां दी मेहनत ते कोई शक नहीं एक तरह नाल इलैक्ट्रॉनिक हुंदा समान कई वारी सैट हुंदिया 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 ही हुंदा समा पा के हो जांदा है हिसाब किताब आउणा औखा हुंदा है सो चलो आओ टका बना के आपां सारे बैठीए धारना वेले ज़्यादा मैनू लगता फटती नज़र आउंदी है लाइव सुनने वालियां नू ज़्यादा प्रॉब्लम हुंदी है इत्थे ते ठीक ही लगता
ਆਪਾਂ ਥੋੜਾ ਚਿਰ ਹਾਜ਼ਰ ਹੋ ਕੇ ਬੈਠੀਏ। ਜਿਵੇਂ ਮਰਜ਼ੀ ਹੈ ਭਾਈ, ਗੱਲ ਸਮਝ ਆ ਜਾਏ, ਭਾਵੇਂ ਆਵਾਜ਼ ਫਟੀ ਹੋਵੇ, ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ, ਗੱਲ ਹੁੰਦੀ ਹੈ ਨੁਕਤੇ ਦੀ। ਕਈਆਂ ਦੀ ਹੁਣ ਪਤਲੀ ਆਵਾਜ਼ ਹੁੰਦੀ ਹੈ, ਕਈ ਮੋਟੀ ਆਵਾਜ਼ ਵਾਲੇ ਹੁੰਦੇ ਹੈ। ਗੱਲ ਤੇ ਮੋਟੀ ਪਤਲੀ ਆਵਾਜ਼ ਦਾ ਨਹੀਂ, ਗੱਲ ਤੇ ਹੁੰਦਾ ਉਹਦੇ 'ਚ ਗਿਆਨ ਕਿੰਨਾ ਕਰ, ਉਹਦੇ 'ਚ ਨੁਕਤਾ ਕਿਹੜਾ ਜਿਹੜਾ ਮੇਰੀ ਜ਼ਿੰਦਗੀ ਚੇਂਜ ਕਰ ਦੇਵੇ, ਮੇਰੀ ਲਾਈਫ ਵਿੱਚ ਬਦਲਾਵ ਆਵੇ। ਹੁਣ ਸਾਡੇ ਟੀਚਰ ਹੁੰਦੇ ਆ, ਕਈ ਪਤਲੀਆਂ ਆਵਾਜ਼ਾਂ ਵਾਲੇ ਹੁੰਦੇ ਆ, ਕਈ ਘੱਗੀ ਆਵਾਜ਼ ਵਾਲੇ ਹੁੰਦੇ ਆ, ਕਈ ਬੜੀ ਸਟਰੋਂਗ ਬੇਸ ਵਾਲੀ ਆਵਾਜ਼ ਹੁੰਦੀ ਗਈਆਂ। ਹੁਣ ਮਸਲਾ ਹੁੰਦਾ ਕਿ ਟੀਚਰ ਪੜ੍ਹਾਉਂਦਾ ਹੈ ਤੇ ਅਸੀਂ ਚੱਜ ਤਰ੍ਹਾਂ ਪੜ੍ਹੀਏ, ਇਹ ਕਦੇ ਨਹੀਂ ਹੁੰਦਾ ਕਿ ਉਹਦੀ ਆਵਾਜ਼ ਸਹੀ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ। ਗੱਲ ਹੁੰਦੀ ਹੈ ਕਿ ਸਮਝ ਆ ਰਹੀ ਹੈ, ਨੁਕਤਾ ਸਾਡੇ ਕਲਿੱਕ ਹੋ ਰਿਹਾ। ਜਿਹੜੇ ਟੀਚਰ ਵਧੀਆ ਪੜ੍ਹਾਉਂਦੇ ਹੋਣ, ਚੰਗੀ ਟੈਕਨੀਕ ਹੋਵੇ ਜਿਨ੍ਹਾਂ ਕੋਲ, ਜਾਂ ਜਿਨ੍ਹਾਂ ਨੂੰ ਢੰਗ ਹੋਵੇ ਸਮਝਾਉਣ ਦਾ, ਅਸੀਂ ਕਹਿੰਦੇ ਹਾਂ ਆਹ ਟੀਚਰ ਸਾਡੇ ਲਈ ਵਧੀਆ ਹੈ। ਅਸੀਂ ਨਹੀਂ ਵੇਖਦੇ ਉਹ ਕਾਲਾ ਹੈ, ਅਸੀਂ ਨਹੀਂ ਵੇਖਦੇ ਉਹ ਮਦਰ ਹੈ, ਅਸੀਂ ਨਹੀਂ ਵੇਖਦੇ ਘੱਗੀ ਆਵਾਜ਼ ਵਾਲਾ, ਅਸੀਂ ਨਹੀਂ ਵੇਖਦੇ ਬਰਾਦਰੀ ਕਿਹੜੀ ਦਾ। ਨਾ ਟੀਚਰਾਂ ਦੀ ਜਾਤ ਬਰਾਦਰੀ ਪੁੱਛੀ ਗਈ ਅੱਜ ਤੱਕ, ਤੇ ਨਾ ਸਟੂਡੈਂਟਾਂ ਦੀ ਪੁੱਛੀ ਜਾਂਦੀ ਹੈ। ਵਧੀਆ ਪੜ੍ਹ ਰਿਹਾ, ਵਧੀਆ ਪੜ੍ਹਾ ਰਿਹਾ, ਇਸੇ ਕਰਕੇ ਜਦੋਂ ਉਹਨਾਂ 35 ਦੀ ਜਾਤ ਨਹੀਂ ਪੁੱਛੀ ਗਈ ਜਿਹੜੇ ਬਹਿ ਗਏ ਆ ਕੇ ਟੀਚਰ ਸਾਡੇ, ਤੇ ਸੁਣਨ ਵਾਲਿਆਂ ਦੀ ਕਿਉਂ ਪੁੱਛੀ ਜਾਵੇ। ਗੱਲ ਤੇ ਹੁੰਦੀ ਹੈ ਸਾਡੇ ਪੱਲੇ ਪੈ ਜਾਏ, ਸਾਡੇ ਸਮਝ ਆ ਜਾਏ, ਅਸੀਂ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ। ਮੈਂ ਇੱਕ ਗਹਿਰੀ ਗੱਲ ਕਹਿਣ ਲੱਗਿਆ, ਸਮਝ ਲਿਓ, ਤੁਸੀਂ ਇਹ ਨਹੀਂ ਵੇਖਣਾ ਕਿ ਪ੍ਰਚਾਰਕ ਪ੍ਰਚਾਰ ਕੀ ਕਰਦਾ ਹੈ। ਜੇ ਗਹਿਰੇ ਤਲ ਤੇ ਚੈੱਕ ਕਰਨਾ ਹੈ ਨਾ, ਤੇ ਆਪਣੇ ਹੁੰਗਾਰੇ ਚੈੱਕ ਕਰੇ, ਉਹ ਜਿਹੜੇ ਇਸ ਵੇਲੇ ਅੰਦਰ ਹੋਣੇ ਨੇ। ਸਾਡੀ ਸਾਰੀ ਜ਼ਿੰਦਗੀ, ਸਾਡਾ ਸਾਰਾ ਜ਼ੋਰ ਇਸ ਗੱਲ ਤੇ ਹੈ ਕਿ ਲੈਕਚਰ ਕੌਣ ਦੇ ਰਿਹਾ, ਕਿਹੜਾ ਕੀ ਸੁਣਾਉਂਦਾ, ਕਿਹੜਾ ਕੀ ਸੁਣਾਉਂਦਾ ਹੈ। ਪਰ ਤੁਸੀਂ ਗੱਲਾਂ ਇਹ ਤੇ ਵੇਖਦੇ ਆ ਵੀ ਆਹ ਸ਼ਬਦ ਆ ਗਿਆ, ਆਹ ਅਰਥ ਆ ਗਏ, ਆਹ ਗੱਲ ਆ ਗਈ, ਆਹ ਗੱਲ ਆ ਗਈ, ਪਰ ਜ਼ਿੰਦਗੀ ਬਦਲਣੀ ਹੈ ਤੁਹਾਡੇ ਹੁੰਗਾਰਿਆਂ ਨੇ। ਹੁੰਗਾਰੇ ਦੇਣ ਦਾ ਮਤਲਬ ਸਿਰ ਹਿਲਾ ਕੇ ਹੁੰਗਾਰਾ ਵੀ ਹੁੰਦਾ, ਪਰ ਕਈ ਵਾਰੀ ਬੰਦੇ ਅੰਦਰੋਂ ਤੇ ਅੰਦਰੋਂ ਤੇ ਨਹੀਂ ਪਸੰਦ ਕਰਦੇ ਹੁੰਦੇ, ਪਰ ਉੱਤੋਂ ਸਿਰ ਹਿਲਾ ਦਿੰਦੇ ਵੀ ਠੀਕ ਹੈ ਗੱਲ, ਅੰਦਰ ਕਹਿੰਦਾ ਨਾ। ਹੁਣ ਆਪਾਂ ਜਦੋਂ ਕਹਿੰਦੇ ਹਾਂ ਸ਼ਰਾਬ ਪੀਣੀ ਬਹੁਤ ਮਾੜੀ ਹੈ, ਜਿਹੜਾ ਪੀਂਦਾ ਹੁੰਦਾ ਜ਼ਿਆਦਾ ਸਿਰ ਹਿਲਾਉਂਦਾ ਵੀ ਹਾਂ ਬਹੁਤ ਮਾੜੀ ਹੈ, ਪਰ ਪੀਣੀ ਤੇ ਉਹਨੇ ਹੁੰਦੀ ਹੋਈ ਹੈ, ਉਹ ਹਟਦਾ ਤੇ ਹੈ ਨਹੀਂ ਅੰਦਰ, ਤੇ ਉਹਦਾ ਅੰਦਰ ਹੁੰਗਾਰਾ ਕਿਹੜੀ ਗੱਲ ਨੂੰ ਭਰਦਾ, ਉਸ ਗੱਲ ਦੀ ਤੇਰੀ ਜ਼ਿੰਦਗੀ 'ਚ ਕੀਮਤ ਹੈ, ਬਾਕੀ ਸਭ ਫਾਲਤੂ। ਫਾਲਤੂ ਗੱਲ ਨਹੀਂ ਹੈ, ਤੇਰੇ ਲਈ ਫਾਲਤੂ ਹੈ ਜਿਹਨੂੰ ਤੂੰ ਹੁੰਗਾਰਾ ਹੀ ਨਹੀਂ ਦਿੱਤਾ, ਤੇਰੇ ਲਈ ਉਹ ਗੱਲ ਕੀਮਤੀ ਹੈ ਜਿਹਨੂੰ ਤੂੰ ਹੁੰਗਾਰਾ ਦਿੰਦਾ। ਜਿਸ ਨੂੰ ਤੂੰ ਹੁੰਗਾਰਾ ਨਹੀਂ ਦਿੰਦਾ, ਤੇਰੇ ਵਾਸਤੇ ਉਹਦੀ ਕੋਈ ਕੀਮਤ ਨਹੀਂ, ਚਾਹੇ ਉਹ ਕਿਸੇ ਲਈ ਜਿੰਨੀ ਮਰਜ਼ੀ ਕੀਮਤੀ ਹੋਵੇ। ਤੇਰੇ ਲਈ ਉਹੀ ਗੱਲ ਕੀਮਤੀ ਹੈ ਜਿਹਨੂੰ ਹੁੰਗਾਰਾ ਦਿੰਦਾ। ਤੇ ਹੁੰਗਾਰਾ ਦੇਣ ਦਾ ਮਤਲਬ ਹਾਂਜੀ ਕਹਿਣਾ ਨਹੀਂ, ਸਿਰ ਹਿਲਾਉਣਾ ਨਹੀਂ, ਹੁੰਗਾਰਾ ਅੰਦਰੋਂ ਆਉਂਦਾ ਹੈ, ਅੰਦਰੋਂ। ਤੇ ਚੇਤਾ ਰੱਖਣਾ, ਰਵਿਦਾਸ ਮਹਾਰਾਜ ਵਰਗਿਆਂ ਨੂੰ, ਕਬੀਰ ਮਹਾਰਾਜ ਵਰਗਿਆਂ ਨੂੰ, ਨਾਨਕ ਮਹਾਰਾਜ ਵਰਗਿਆਂ ਨੂੰ, ਅਰਜਨ ਮਹਾਰਾਜ ਪਾਤਸ਼ਾਹ ਨੂੰ, ਇਹਨਾਂ ਸਾਰਿਆਂ ਨੂੰ ਹੁੰਗਾਰੇ ਦੇਣ ਵਾਲੇ ਕੋਈ ਆਮ ਬੰਦੇ ਨਹੀਂ ਸਨ। ਉਹ ਵੀ ਬੜੀਆਂ ਕਮਾਲ ਦੀਆਂ ਹਸਤੀਆਂ ਹੀ ਹੋਣਗੀਆਂ। ਇਹਨਾਂ ਨੂੰ ਹੁੰਗਾਰਾ ਦੇਣਾ ਵੀ ਔਖਾ ਹੈ। ਹੁੰਗਾਰਾ ਦੇਣ ਦਾ ਇਕੱਲਾ ਹਾਂਜੀ ਕਹਿਣਾ ਨਹੀਂ, ਮੈਂ ਤੁਹਾਡੇ ਨਾਲ ਹਾਂ ਕਹਿਣਾ ਹੁੰਦਾ, ਮੈਂ ਤੁਹਾਡੇ ਵਰਗਾ ਬਣਨਾ ਹੈ ਕਹਿਣਾ ਹੁੰਦਾ, ਮੈਂ ਤੁਹਾਡੇ ਵਰਗੀਆਂ ਮੁਸੀਬਤਾਂ ਵੀ ਆਉਣ ਝੱਲ ਲੂੰ ਕਹਿਣਾ ਹੁੰਦਾ ਹੈ। ਤੁਹਾਡੇ ਲਈ ਤਵੀ ਹੈ ਤੇ ਮੇਰੇ ਲਈ ਵੀ ਤਵੀ ਹੈ, ਤੁਹਾਡੇ ਲਈ ਦੇਗ ਹੈ ਮੇਰੇ ਲਈ ਵੀ ਦੇਗ ਹੈ, ਤੁਹਾਡੇ ਲਈ ਕੰਡੇ ਹੈ ਮੇਰੇ ਲਈ ਵੀ ਕੰਡੇ ਹੈ, ਤੁਹਾਡੇ ਲਈ ਲੋਕਾਂ ਦਾ ਵਿਰੋਧ ਹੈ ਤੇ ਮੇਰੇ ਲਈ ਵੀ ਵਿਰੋਧ ਹੈ, ਇਹਨੂੰ ਹੁੰਗਾਰਾ ਕਹਿੰਦੇ ਹੈ। ਹੁੰਗਾਰਾ ਤੇ ਗਹਿਰੇ ਤਲ ਤੇ ਸੋਚ ਲੈਣਾ ਕਿਸ ਗੱਲ ਨੂੰ ਹੁੰਗਾਰਾ ਦੇ ਰਹੇ ਹੋ, ਕਿੰਨੀਆਂ ਨੂੰ ਰਿਜੈਕਟ ਕਰ ਦਿੰਦੇ ਹੋ, ਕਿੰਨੀਆਂ ਨੂੰ ਪ੍ਰਵਾਨ ਕਰਦੇ ਹੋ, ਉਹ ਗੱਲਾਂ ਨੋਟ ਕਰੋ। ਤੁਹਾਡਾ ਮਾਈਂਡ ਕਿਹਨੂੰ ਕਿਹਨੂੰ ਹੁੰਗਾਰਾ ਦਿੰਦਾ। ਤੇ ਮਾਫ ਕਰਨਾ, ਅੱਜ ਬਹੁਤੇ ਹੁੰਗਾਰੇ ਗਾਉਣ ਵਾਲਿਆਂ ਨੂੰ ਮਿਲਣਗੇ,
जिथे कबीर जी बोलणगे उथे हुंगारे नहीं देंदे लोग हाथ जरूर जोड़दे है सिर जरूर झुकाउंदे है मत्थे जरूर टेकदे है पैसे जरूर चढ़ाउंदे है देगा जरूर कराउंदे है पर मन हुंगारा नहीं भरदा अंदर हुंगारा नहीं भरदा ते जिन्ना चिर तुसीं धुर अंदरों हुंगारा नहीं ना भरदे उन्ना चिर उस गल की कीमत ही नहीं पैंदी तेरे लई ते नहीं पैंदी मैं हुंगारा नहीं भरदा मेरे लिए कीमत नहीं गल चाहे जिन्नी मर्जी कीमती होवे तां करके जे चाहुंदे आ भाई चैक करना है ते प्रचार सारी जिंदगी चैक करदा रहा हुंगारे चैक करन लग जाओ नजारा आ जाओ फिर जिहड़ी सूई लोकां ते रखदा है परखण लई ओह फिर अपने आप ते रखण लग जाएगा चैक अपने आप नूं करन लग जाएगा फिर अपने आप ते मीटर लग गया चेक होने वाला फिर नजारा आना है फिर चेंज होती है जिंदगी फिर बदलाव आता है फिर इनकलाब वापरता है मैनू नहीं पता बाहर इनकलाब आया नहीं आया किन्ने आए जिंदगी च किन्ने नहीं आए पर जो असी हुंगारे सच नूं भरदे हैं तो साड़ी जिंदगी च इनकलाब होना लाजमी है साड़ी जिंदगी च वापरदा परसनल जेड़ा इनकलाब वापरू बड़ा कमाल दा हो जो चेंज आएगी बड़ी कमाल दी होएगी तां करके जरा गहरे तल ते सोचना ते वेखना किथे किथे हुंगारे दिते है माफ करना जे असी कहीए भी गुरु नानक नूं सिखां ने हुंगारे दिते है जे गुरु नानक पातशाह नूं हुंगारा दिता हुंदा ते आ तीर्थां वाला स्ट्रक्चर खड़ा ना करदे सिख गुरु नानक नूं हुंगारा नहीं पुजारी नूं हुंगारा दिता है फिर नहाउण वाले कॉन्सैप्ट हुंदे इह पुजारी नूं हुंगारा है आ जिन्ना ढांचा चल रहा है यह गुरु नानक नूं हुंगारा हुंदा ते सिख कौम इदां दी नहीं सी होणी साडे हुंगारे किसे होर नूं ने गुरबाणी नूं हुंगारा नहीं दे सके ते भरावो भैणो जिंदगी विच चेंज आउणी है खेड़ा आउणा है हासा आउणा है खुश खुश रहन दी कला आ जानी है सतगुरु होए दयाल ता हर रंग माणी है जां कहिए लख खुशियां पातशाहियां जे सतगुर नजर करे मैं कहना नजारा ही आजू नजारा ही पढ़ते हैं ना अगे भी बोलियो गज के वारी सिर बोलिया करो सिंह फिर सारे सारे वीर पहला जथे वाले फिर बाकी बोलिया करो गज के बार बार ना कहना पवे लख खुशियां होइयां जी किरपा हो गई खुशियां होइयां जी किरपा हो गई खुशियां किरपा हो गई किरपा लख खुशियां गज के किरपा हो गई किरपा हो गई खुशियां होइयां जी पढ़ो पढ़ो लख खुशियां होइयां जी मालका किरपा हो गई तेरी लख खुशियां होइयां जी मालका किरपा हो गई तेरी होइयां जी किरपा हो गई गज के लख खुशियां होइयां जी मालका किरपा हो गई तेरी तेरी लख कृपा हो गई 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 कृपा हो
खुशियां होइयां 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 जी मालिक कृपा हो गई तेरी लख खुशियां होइयां मालिका कृपा हो गई तेरी खुशियां होइयां जी मालिका कृपा हो गई तेरी लख खुशियां होइयां जी मालिका कृपा हो गई तेरी खुशियां लखां ही खुशियां लख खुशियां पातशाहियां जे सतगुर नदर जदों जिंदगी च सच्चा ज्ञान आ जाए फिर सारे कम बंदा ठीक लग पैंदा करन ठीक हो गई हुण ते आवाज है प्रॉब्लम जनरेटर दी सी लाइट दी अच्छा हुण जदों साडी जिंदगी दे विच चेंज आ जाए असी ठीक लग जाइए काम करन अकल लैके बेअकलियां दे सारे काम ही बेरसे हुंदे आ ते समझदारां दे सारे काम ही समझ वाले हुंदे आ हुण इक सुचज्जी हुंदी है इक कुचज्जी हुंदी है बंदे नूं कह लो इक सुचज्जा बंदा हुंदा है इक कुचज्जा बंदा हुंदा है ते जे सुचज्जी भैण दा कम वेखोगे सुचज्जी भैण नूं वेखो उहदा हाव भाव वेखो उहदे कपड़े लीड़े वेखो सुचज्जी भैण दे घर चले जाओ उहदा थां सिर टिकिया समान वेखो रोटी पानी 10 बंदियां नूं कह दे 10 बंदियां दी रोटी घंटे विच तैयार सुचज्जी ने कर देणी ते जे कुचज्जे बंदे नूं कह दिओ वी कुचज्जी होवे सारा पासा घर खिलरिया वेख लिओ खलारा वेख लिओ तीन बंदियां दी रोटी कह दिओ आटा ही खिलारी फिरू रसोई च इत्थे भी गाह पिया इत्थे भी गाह पिया पता लग जू भी इह सुचज्जे दा कीता होया नहीं इह किसे कुचज्जे दा कीता होया है ते जदों असी समझ लै लई अकल लै लई सारे कम हो गए सुचज्जे ते सुचज्जियां बंदियां दे कम वधिया है फिर खुश खुश ते रहना ही रहना है अपने आप अपने कम चो स्वाद आउंदा है घर दियां सफाइयां कीतियां जां जेड़ा जिथे जॉब करदा है जिथे नौकरी करदा है रीझ नाल कम कीता शौक नाल कम कीता मेहनत कीती ते कम बोलन लग पैंदा ते मैं इदां कहिंदा हुंदा ना कई वारी भी कम इदां करो भी कम भी आखे इहने मैनू ਕੀਤਾ ਹੈ ਕੱਲ ਮੈਂ ਪੜ੍ਹਦਾ ਸੀ ਕਹਿੰਦੇ ਕੰਮ ਇਦਾਂ ਕਰੋ ਵੀ ਮੁੜ ਕੇ ਕੋਈ ਕੰਮ ਨੂੰ ਨਾ ਕਹੇ ਵੀ ਕੰਮ ਇਸ ਹਿਸਾਬ ਨਾਲ ਕਰੋ ਵੀ ਅਗਲਾ ਕਵੇ ਤੂੰ ਪਰੇ ਹਟ ਮੈਂ ਆਪੇ ਹੀ ਕਰ ਲੈਣਾ ਮਤਲਬ ਨਿਕੰਮੇ ਬੰਦੇ ਤੇ ਉਹਨਾਂ ਨੂੰ ਪਤਾ ਕੀ ਹੈ ਜੇ ਤੁਸੀਂ ਕੰਮ ਦੇ ਦੋਗੇ ਉਹਨਾਂ ਨੂੰ ਪਤਾ ਵੀ ਜੇ ਅੱਜ ਕਰਤਾ ਰੀਝ ਨਾਲ ਇਹਨੇ ਕੱਲ ਨੂੰ ਫਿਰ ਮੈਨੂੰ ਹੀ ਕਹਿਣਾ ਬਹੁਤ ਬੰਦੇ ਇਸ ਕਰਕੇ ਕੰਮ ਵਧੀਆ ਨਹੀਂ ਕਰਦੇ ਵੀ ਜੇ ਅੱਜ ਕਰਤਾ ਕੱਲ ਨੂੰ ਫਿਰ ਕਹੂ ਜੇ ਅੱਜ ਕਰਤਾ ਇਹਨੇ ਇਹਨੂੰ ਤੇ ਸੁੱਖ ਪੈ ਜੂ ਅੱਜ ਚਾਹ ਬਣਾ ਕੇ ਦੇਤੀ ਘਰ ਵਾਲੀ ਕਹਿੰਦੀ ਚਾਹ ਬਣਾ ਲੈ ਸਿਰ ਦੁਖਦਾ ਵੀ ਜੇ ਅੱਜ ਬਣਾਤੀ ਕੱਲ ਨੂੰ ਫਿਰ ਕਹੇ ਤੂੰ ਚਾਹ ਬਣਾ ਕੇ ਦੇ ਬਹੁਤ ਬੰਦੇ ਇਸ ਕਰਕੇ ਹੀ ਕਈ ਤੇ ਕੰਮ ਹੀ ਨਹੀਂ ਕਰਦੇ ਵੀ ਜੇ ਕੰਮ ਇੱਕ ਵਾਰੀ ਕਰ ਲਿਆ ਫਿਰ ਇਹਨੇ ਮੇਰੇ ਤੋਂ ਕਰਾਉਣ ਲੱਗ ਜਾਣਾ ਹੈ ਪਰ ਭਰਾਵੋ ਕੰਮ ਹੈ ਨਾ ਜਿਹੜਾ ਕੰਮ ਇਹ ਬੰਦੇ 'ਚ ਬਹੁਤ ਕੌਨਫੀਡੈਂਸ ਭਰਦਾ ਹੈ ਆਤਮ ਵਿਸ਼ਵਾਸ ਭਰਦਾ ਜਦੋਂ ਖੁਸ਼ੀ ਕੁਛ ਕ੍ਰੀਏਟੀਵਿਟੀ ਹੁੰਦੀ ਹੈ ਨਾ ਕ੍ਰੀਏਟ ਕਰਦੇ ਆ ਤੁਸੀਂ ਕੁਛ ਬਣਾਉਣੇ ਆ ਚੀਜ਼ ਬਣਨ ਲੱਗਦੀ ਹੈ ਪਹਿਲਾਂ ਨਕਸ਼ਾ ਬਣਦਾ ਫਿਰ ਜਦੋਂ ਉਹਨੂੰ ਤਿਆਰ ਕਰਦੇ ਆ ਰੈਡੀ ਕਰਦੇ ਆ ਫਿਰ ਤੁਸੀਂ ਵੇਖਦੇ ਆ ਵੇਖ ਵੇਖ ਕੇ ਮਨ ਖੁਸ਼ ਹੁੰਦਾ ਵੀ ਆਹ ਚੀਜ਼ ਮੈਂ ਬਣਾਈ ਹੈ ਕੰਮ ਚੋਂ ਸਵਾਦ ਆਉਣ ਲੱਗ ਪੈਂਦਾ
ਚੇਤਾ ਰੱਖਿਓ ਜਿਹੜਾ ਕੰਮ ਚੋਂ ਕਮਾਏ ਪੈਸਿਆਂ ਵੱਲ ਵੇਖਦਾ ਹੈ ਉਹ ਨਹੀਂ ਕਾਮਯਾਬ ਹੋਣਾ ਰੱਜਣਾ ਨਹੀਂ ਉਸ ਬੰਦੇ ਨੇ ਰੱਜਣਾ ਉਹਨੇ ਹੈ ਜਿਹੜਾ ਆਪਣੇ ਕੰਮ ਚੋਂ ਸਵਾਦ ਲੈਣ ਲੱਗ ਗਿਆ ਵੇਖੋ ਧਿਆਨ ਨਾਲ ਸਮਝਿਓ ਮੈਂ ਕੀਰਤਨ ਕਰਾਂ ਤੇ ਮੈਂ ਕਹਾਂ ਵੀ ਮੇਰੇ ਅੱਗੇ 2000 ਚੜਾਵਾ ਚੜੇ ਸਾਰੇ ਮੈਨੂੰ 100-100 ਰੁਪਈਆ ਮੱਥਾ ਟੇਕਣ ਇੱਥੇ ਵਾਜੇ ਤੇ ਰੱਖ ਦੇਣ ਤੇ 2-3000 ਰੁਪਈਆ ਮਿਲੂ ਤਾਂ ਮੈਂ ਖੁਸ਼ ਹਾਂ ਇੱਕ ਤੇ ਹੋ ਗਿਆ ਇਹ ਇੱਕ ਹੋ ਗਿਆ ਕਿ ਮੈਂ ਆਪਣੇ ਕੀਰਤਨ ਚੋਂ ਹੀ ਰੱਜ ਲੈਣਾ ਸਵਾਦ ਆ ਜਾਣਾ ਵੀ ਮੈਂ ਘੰਟਾ ਡੇਢ ਘੰਟਾ ਲਾਇਆ ਮੈਂ ਖੁਸ਼ ਕੰਮ ਚੋਂ ਸਵਾਦ ਤੇ ਜਦੋਂ ਬੰਦਾ ਕੰਮ ਚੋਂ ਸਵਾਦ ਲੈਣ ਲੱਗਦਾ ਹੈ ਨਾ ਫਿਰ ਇੰਨਾ ਸੁਖੀ ਹੋ ਜਾਂਦਾ ਖੁਸ਼ ਹੋ ਜਾਂਦਾ ਉਸ ਬੰਦੇ ਨੂੰ ਫਿਰ ਕੋਈ ਦੁਖੀ ਕਰ ਨਹੀਂ ਸਕਦਾ ਕੰਮ ਚੋਂ ਰੱਜਣ ਲੱਗ ਪਿਆ ਜਿਹੜਾ ਖੁਸ਼ ਖੁਸ਼ ਰਹਿਣ ਲੱਗ ਗਿਆ ਤੇ ਹੋਰ ਗੱਲ ਕਵਾਂ ਹੁਣ ਮੰਨ ਲਓ ਆਪਾਂ ਇੱਥੇ ਕਈ ਵਾਰੀ ਆਪਾਂ ਹੱਸਦੇ ਹਾਂ ਕੋਈ ਗੱਲ ਹੱਸਣ ਵਾਲੀ ਹੋ ਜਾਂਦੀ ਤੇ ਹੱਸ ਵੀ ਪੈਂਦਾ ਹਾਲਾਂਕਿ ਆਪਾਂ ਸਮਝਦੇ ਹਾਂ ਵੀ ਇਹ ਦੁਨੀਆ ਮੰਡੀ ਪੈਸੇ ਦੀ ਹਰ ਚੀਜ਼ ਵਕੇਂਦੀ ਏ ਭਾ ਸਜਣਾ ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ ਹੱਸਣ ਦੀ ਆਦਤ ਪਾ ਸਜਣਾ ਹੱਸਦੇ ਰਹਿਣਾ ਚਾਹੀਦਾ ਖੁਸ਼ ਰਹਿਣਾ ਚਾਹੀਦਾ ਹੁਣ ਰੋਂਦੜ ਬਣ ਕੇ ਜ਼ਿੰਦਗੀ ਨਹੀਂ ਨਿਕਲਦੀ ਨੈਗੇਟਿਵ ਬੰਦਿਆਂ ਨੂੰ ਰੋਂਦੜ ਬੰਦਿਆਂ ਨੂੰ ਕੋਈ ਪਸੰਦ ਨਹੀਂ ਕਰਦਾ ਰੀ ਰੀ ਕਰਨ ਵਾਲੇ ਬੰਦਿਆਂ ਨੂੰ ਕੋਈ ਲਾਈਕ ਨਹੀਂ ਕਰਦਾ ਜਿਹੜੇ ਹੱਸਦੇ ਰਹਿੰਦੇ ਐ ਹੱਸਦਿਆਂ ਦੇ ਘਰ ਵੱਸਦੇ ਯਾਰ ਬੇਲੀ ਬਣਾਉਣ ਨੂੰ ਜੀ ਕਰਦਾ ਜਿਹੜਾ ਪੋਜ਼ਿਟਿਵ ਹੋਵੇ ਜਿਹੜਾ ਹੱਸਦਾ ਰਵੇ ਜਿਹੜਾ ਖੁਸ਼ ਰਵੇ ਜੀ ਕਰਦਾ ਹੁਣ ਜਦੋਂ ਤੁਸੀਂ ਹੱਸਦੇ ਐ ਤੇ ਤੜਫਦੇ ਕੌਣ ਹੁੰਦੇ ਆ ਭਲਾ ਜਿਨ੍ਹਾਂ ਦੀ ਜ਼ਿੰਦਗੀ 'ਚ ਹਾਸਾ ਨਹੀਂ ਹੁੰਦਾ ਆਲੇ ਦੁਆਲੇ ਵੇਖੋਗੇ ਕਈ ਤੁਸੀਂ ਦੀਵਾਨ ਚੱਲਦਾ ਹੁੰਦਾ ਹੈ ਕਈ ਕਹਿਣਗੇ ਇਹ ਲੈ ਐਵੇਂ ਹੱਸੀ ਜਾਂਦੇ ਨੇ ਦੀਵਾਨਾਂ ਵਿੱਚ ਹੱਸਣ ਦਾ ਕੀ ਕੰਮ ਕਦੇ ਕਥਾਵਾਚਕ ਵੀ ਹੱਸਦੇ ਹੁੰਦੇ ਆ ਕਦੇ ਢਾਡੀ ਵੀ ਹੱਸਦੇ ਆ ਕਦੇ ਕੀਰਤਨੀਏ ਵੀ ਹੱਸਦੇ ਆ ਮਤਲਬ ਹੱਸਣਾ ਗੁਨਾਹ ਹੈ ਹੱਸਣਾ ਪਾਪ ਹੈ ਹੱਸਣਾ ਮਾੜਾ ਹੈ ਪਰ ਮੇਰਾ ਮੰਨਣਾ ਇਹ ਹੈ ਕਿ ਇਹ ਜਿਹੜੇ ਨਹੀਂ ਹੱਸਦੇ ਅਸਲ ਵਿੱਚ ਉਹ ਲੋਕ ਨੇ ਜਿਹੜੇ ਦੁਖੀ ਨੇ ਉਹ ਖੁਦ ਵੀ ਨਹੀਂ ਹੱਸਦੇ ਉਹ ਕਿਸੇ ਨੂੰ ਹੱਸਦਾ ਵੇਖ ਕੇ ਬਰਦਾਸ਼ਤ ਵੀ ਨਹੀਂ ਕਰ ਸਕਦੇ ਦੁਖੀ ਹੋ ਜਾਂਦੇ ਨੋਟ ਕਰੋ ਕਿਸੇ ਦੇ ਘਰੇ ਕੋਈ ਪਰੇਸ਼ਾਨੀ ਹੋਵੇ ਜਾਂ ਕੋਈ ਦਰਦ ਹੋ ਰਿਹਾ ਹੋਵੇ ਕੋਈ ਦੁਖੀ ਹੋਵੇ ਉੱਥੇ ਹੱਸਣ ਲੱਗ ਜਾਓ ਤੇ ਅਗਲਾ ਕਹੇ ਤੈਨੂੰ ਬੜੇ ਦੰਦ ਨਿਕਲਦੇ ਆ ਤੂੰ ਕਿਉਂ ਹੱਸਦਾ ਕਿਉਂਕਿ ਖਿੱਚਦਾ ਹੈ ਉਹ ਪਰੇਸ਼ਾਨ ਹੁੰਦਾ ਹੱਸਦੇ ਨੂੰ ਵੇਖ ਕੇ ਤੜਫਦਾ ਹੈ ਉਹਦਾ ਕਾਰਨ ਇਹ ਨਹੀਂ ਵੀ ਅਸੀਂ ਹੱਸਦੇ ਹਾਂ ਆਪਾਂ ਖੁਸ਼ ਹਾਂ ਅਸਲ ਕਾਰਨ ਇਹ ਹੈ ਅਗਲਾ ਦੁਖੀ ਹੈ ਪਰੇਸ਼ਾਨ ਹੈ ਅੰਦਰੋਂ ਦੁਖੀ ਰਹਿੰਦੇ ਨਾ ਜਿਹੜੇ ਬੰਦੇ ਉਹ ਨਾ ਖੁਦ ਖੁਸ਼ ਹੁੰਦੇ ਆ ਨਾ ਖੁਦ ਹੱਸਦੇ ਐ ਤੇ ਨਾ ਉਹ ਹੱਸਦਿਆਂ ਨੂੰ ਵੇਖ ਕੇ ਬਰਦਾਸ਼ਤ ਕਰ ਸਕਦੇ ਐ ਜਰਦੇ ਨਹੀਂ ਪਰੇਸ਼ਾਨ ਹੋ ਜਾਣਗੇ ਤੁਸੀਂ ਖੁਸ਼ ਹੋਵੋਗੇ ਤੁਸੀਂ ਹੱਸੋਗੇ ਉਹ ਪਰੇਸ਼ਾਨ ਹੋਈ ਜਾਣਗੇ ਵੇਖ ਵੇਖ ਕੇ ਤੜਫੀ ਜਾਣਗੇ ਇਹ ਪ੍ਰੋਬਲਮ ਹੱਸਣ ਵਾਲੇ ਦੀ ਨਹੀਂ ਇਹ ਪ੍ਰੋਬਲਮ ਤੇਰੀ ਐ ਹੱਸਣ ਵਾਲੇ ਦੀ ਪ੍ਰੋਬਲਮ ਨਹੀਂ ਇਹ ਕਈ ਵਾਰੀ ਹੁਣ ਸਾਡੇ ਆਪ ਗੱਲ ਕਹੀ ਜਾਂਦੀ ਹੈ ਲੜਕੀਆਂ ਇਦਾਂ ਦੇ ਕੱਪੜੇ ਪਾਉਂਦੀਆਂ ਹੈ ਲੋਕਾਂ ਦਾ ਮਨ ਭਟਕਦਾ ਹੈ ਉਹ ਕੱਪੜੇ ਪਾਉਣ ਵਾਲੀ ਦੀ ਪ੍ਰੋਬਲਮ ਨਹੀਂ ਇਹ ਤੇਰੀ ਪ੍ਰੋਬਲਮ ਹੈ ਤੂੰ ਇਹਨੂੰ ਠੀਕ ਕਰ ਇਹ ਤੇਰੇ ਮਨ ਦੀ ਪ੍ਰੋਬਲਮ ਹੈ ਤੇਰੀ ਆਪਣੀ ਧੀ ਵੀ ਕੱਪੜੇ ਉਦਾਂ ਦੇ ਪਾ ਕੇ ਲੰਘੂ ਉਦੋਂ ਤੇਰਾ ਮਨ ਕਿਉਂ ਨਹੀਂ ਬੇਈਮਾਨ ਹੁੰਦਾ ਉਦੋਂ ਤੇਰੇ ਮਨ 'ਚ ਮੈਲ ਕਿਉਂ ਨਹੀਂ ਆਉਂਦੀ ਪ੍ਰੋਬਲਮ ਕੱਪੜਿਆਂ ਦੀ ਨਹੀਂ ਪ੍ਰੋਬਲਮ ਲੜਕੀ ਦੇ ਔਰਤ ਦੇ ਪਹਿਰਾਵੇ ਦੀ ਨਹੀਂ ਪ੍ਰੋਬਲਮ ਸਾਡੇ ਵਰਗਿਆਂ ਦੇ ਨਜ਼ਰੀਏ ਦੀ ਹੈ ਸਾਡਾ ਵੇਖਣ ਦਾ ਨਜ਼ਰੀਆ ਕੀ ਹੈ ਸਾਡੀ ਪ੍ਰੋਬਲਮ ਹੈ ਅਸੀਂ ਮੈਲੀ ਨਜ਼ਰ ਨਾਲ ਵੇਖਦੇ ਹਾਂ ਮੈਂ ਬਾਹਰਲੇ ਦੇਸ਼ਾਂ 'ਚ ਵੇਖਿਆ
ਸਾਡੇ ਉਦਾਂ ਦੇ ਕੱਪੜੇ ਪਾ ਕੇ ਕੋਈ ਲੜਕੀ ਲੰਘ ਜਾਏ ਤੇ ਹਜ਼ਾਰਾਂ ਲੋਕ ਉਹਦੇ ਵੱਲ ਬਿਟ ਬਿਟ ਝਾਕਦੇ ਐ, ਵਿਦੇਸ਼ਾਂ ਵਿੱਚ ਸਾਹਮਣੇ ਲੰਘ ਜਾਏ ਕੋਈ ਨਹੀਂ ਵੇਖਦਾ। ਇਹ ਉਹਨਾਂ ਦੀ ਪ੍ਰੋਬਲਮ ਨਹੀਂ, ਸਾਡੀ ਹੈ। ਸਾਡੇ ਗੰਦਗੀ ਇੱਥੇ ਹੈ, ਮਾਈਂਡ ਗੰਦਾ ਸਾਡਾ। ਹੱਸਣ ਵਾਲੇ ਦੀ ਪ੍ਰੋਬਲਮ ਨਹੀਂ, ਅਸੀਂ ਦੁਖੀ ਹਾਂ। ਪ੍ਰੋਬਲਮ ਬਾਹਰਲੇ ਕੱਪੜਿਆਂ ਦੀ ਨਹੀਂ, ਪ੍ਰੋਬਲਮ ਸਾਡੇ ਅੰਦਰ ਮੈਲ ਹੈ। ਤੇ ਜਦੋਂ ਤੁਸੀਂ ਆਪਣੇ ਆਪ ਨੂੰ ਸਾਫ਼ ਕਰ ਲੈਂਦੇ ਹੈ ਤੇ ਤੁਹਾਨੂੰ ਕੋਈ ਹੱਸਦਾ ਵਧੀਆ ਲੱਗਣ ਲੱਗ ਜਾਂਦਾ ਹੈ। ਕੋਈ ਖੁਸ਼ ਹੋਏਗਾ, ਤੁਸੀਂ ਉਹਨੂੰ ਵੇਖ ਕੇ ਦੁਖੀ ਨਹੀਂ ਹੋਵੋਗੇ। ਤਾਂ ਕਰਕੇ ਜਦੋਂ ਅਸੀਂ ਗਿਆਨ ਲਿਆ, ਸਮਝ ਲਈ, ਅਕਲ ਲਈ, ਤੇ ਜ਼ਿੰਦਗੀ ਖਿੜ ਜਾਣੀ ਹੈ। ਖੁਸ਼ ਖੁਸ਼ ਰਹਿਣ ਲੱਗ ਜਾਣਗੇ, ਮਸਤ ਰਹਿਣ ਲੱਗ ਜਾਣਗੇ। ਗਿਆਨ ਦਾ ਨਸ਼ਾ ਕਰਕੇ ਮਨ ਮਤਵਾਲਾ ਹੋ ਜਾਏਗਾ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ। ਗਿਆਨ ਦਾ ਰਸ ਪੀ ਕੇ ਮਨ ਮਸਤ ਹੋ ਜਾਂਦਾ ਹੈ, ਮਨ ਆਨੰਦਿਤ ਹੋ ਜਾਂਦਾ ਹੈ, ਮਨ ਖਿੜਿਆ ਖਿੜਿਆ ਰਹਿੰਦਾ ਹੈ, ਚੜ੍ਹਦੀ ਕਲਾ ਵਿੱਚ ਰਹਿਣ ਦੀ ਜਾਚ ਆ ਜਾਂਦੀ ਹੈ। ਤੇ ਨਾਲੇ ਭਾਈ ਜੇ ਸੱਚਾ ਗਿਆਨ ਪਾ ਕੇ ਵੀ ਆਨੰਦ ਨਹੀਂ ਆਇਆ, ਫਿਰ ਆਏਗਾ ਕਦੋਂ? ਜੇ ਬੰਦਾ ਪਰੇਸ਼ਾਨ ਹੈ, ਹਰ ਵੇਲੇ ਦੁਖੀ ਦੁਖੀ ਰਹਿੰਦਾ ਹੈ, ਇਹਦਾ ਮਤਲਬ ਅਜੇ ਇਹ ਗੁਰੂ ਵਾਲਾ ਬਣਿਆ ਨਹੀਂ, ਮਤਲਬ ਗਿਆਨ ਇਹਨੇ ਲਿਆ ਨਹੀਂ। ਜੇ ਸੱਚਾ ਗਿਆਨ ਇਹਦੀ ਜ਼ਿੰਦਗੀ 'ਚ ਹੁੰਦਾ ਤੇ ਖੇੜਾ ਹੋਣਾ ਸੀ, ਚੜ੍ਹਦੀ ਕਲਾ ਹੋਣੀ ਸੀ, ਕਾਇਮ ਕਾਇਮ ਹੋਣਾ ਸੀ। ਇਹਨੇ ਵੱਡੀਆਂ ਤੋਂ ਵੱਡੀਆਂ ਪਰੇਸ਼ਾਨੀਆਂ ਦਾ ਵੀ ਇਹਨੇ ਮੁਕਾਬਲਾ ਕਰਨਾ ਸੀ, ਹੱਲ ਕੱਢ ਲੈਣਾ ਸੀ। ਪਰ ਜੇ ਇਹ ਬੰਦਾ ਘਬਰਾ ਗਿਆ, ਦੱਬ ਗਿਆ ਦੁੱਖਾਂ ਦੇ ਥੱਲੇ, ਇਹਦਾ ਮਤਲਬ ਅਜੇ ਸੱਚਾ ਗਿਆਨ ਆਇਆ ਨਹੀਂ। ਜਿਹੜੇ ਬੰਦੇ ਸਮਝ ਲੈ ਕੇ ਚੱਲਦੇ ਆ ਆਸ਼ਾਵਾਦੀ ਹੁੰਦੇ ਆ, ਤੇ ਜਿਹੜੇ ਬੇਅਕਲ ਹੁੰਦੇ ਆ ਨਿਰਾਸ਼ਾਵਾਦੀ ਹੁੰਦੇ ਆ। ਸਮਝ ਵਾਲਾ ਬੰਦਾ ਆਸ਼ਾਵਾਦੀ ਹੁੰਦਾ ਹਮੇਸ਼ਾ। ਮਾੜੀ ਚੀਜ਼ ਵੀ ਕੋਈ ਆਊ, ਉਹ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਤਜਰਬਾ ਹੋ ਗਿਆ। ਮੰਨ ਲਓ ਇੱਥੇ ਮੈਨੂੰ ਭੈਣ ਮਿਲਦੀ ਸੀ 25, ਇੱਕ ਉਹ ਕਹਿੰਦੇ ਜੀ ਮੇਰੇ ਐਗਜ਼ਾਮ ਦੇ ਵਿੱਚੋਂ ਬੈਂਡ ਘੱਟ ਆਏ ਆ, ਤੇ ਮੈਂ ਸਾਰੇ ਰਾਹ ਹੀ ਰੋਂਦੀ ਆਈ ਹਾਂ ਅੱਜ। ਤੇ ਤੁਹਾਨੂੰ ਉਹਦੀ ਘਰ ਉਹਦੇ ਘਰ ਵਾਲਾ ਕਹਿ ਰਿਹਾ ਸੀ ਵੀ ਆਈਲੈਟਸ ਕੀਤਾ, ਬੈਂਡ ਘੱਟ ਆਇਆ, ਰੋਂਦੀ ਹੋਈ ਆਈ। ਤੇ ਮੈਂ ਕਿਹਾ ਦੁਬਾਰਾ ਆਈਲੈਟਸ ਕਰ ਲੈ। ਕਹਿੰਦੀ ਐਗਜ਼ਾਮ ਵਧੀਆ ਹੋਇਆ ਨਹੀਂ। ਮੈਂ ਕਿਹਾ ਤਜਰਬਾ ਤੇ ਹੋ ਗਿਆ, ਇਹਦੇ ਚੋਂ ਚੰਗਾ ਤੇ ਵੇਖ ਲੈ। ਇਹਨਾਂ ਤਜਰਬਾ ਹੋ ਗਿਆ ਵੀ ਬੱਲੇ ਬੱਲੇ ਕਿਆ ਬਾਤ ਆ, ਕਿੰਨਾ ਕੁਝ ਸਿੱਖ ਲਿਆ ਅੱਜ ਤੋਂ। ਜਦੋਂ ਅਗਲੀ ਵਾਰੀ ਐਗਜ਼ਾਮ ਦੇਵੇਗੀ ਕਿੰਨੀ ਮਿਹਨਤ ਕਰਕੇ ਜਾਏਗੀ, ਇਦੋਂ ਵੀ ਵੱਧ ਤਰੱਕੀ ਕਰੇਗੀ। ਜੇ ਫੇਲ ਹੋ ਗਈ, ਤਜਰਬਾ ਤੇ ਹੁੰਦਾ ਹੈ ਵੀ ਆ ਇਸ ਤਰ੍ਹਾਂ ਦੇ ਪੇਪਰ ਆਉਂਦੇ ਆ ਬਈ, ਏਦਾਂ ਦਾ ਐਗਜ਼ਾਮ ਆਉਣਾ ਆ, ਮਿਹਨਤ ਤਿਆਰੀ ਡਬਲ ਕਰਕੇ ਜਾਓ। ਤੁਸੀਂ ਆਸ਼ਾਵਾਦੀ ਰਹਿਣਾ ਹੁੰਦਾ ਹੈ, ਫੇਲੀਅਰ ਦੇ ਵਿੱਚੋਂ ਵੀ ਤੁਸੀਂ ਕੁਝ ਨਾ ਕੁਝ ਲੱਭਣਾ ਹੁੰਦਾ, ਫਿਰ ਤੁਸੀਂ ਫੇਲ ਨਹੀਂ ਹੋਏ, ਫਿਰ ਤੁਸੀਂ ਇੱਕ ਤਜਰਬਾ ਲਿਆ, ਜਿੱਤ ਗਏ। ਫਿਰ ਫੇਲ ਥੋੜਾ ਹੋਏ, ਫਿਰ ਜਿੱਤ ਗਏ, ਕਿਉਂਕਿ ਉਹਦੇ ਚੋਂ ਤੁਸੀਂ ਨਵਾਂ ਸਿੱਖ ਲਿਆ ਵੀ ਫੇਲ ਹੋ ਗਏ, ਅਗਲੀ ਵਾਰੀ ਆਹ ਨਵਾਂ ਤਜਰਬਾ ਹੋ ਗਿਆ। ਹੁਣ ਜੇ ਤੁਸੀਂ ਨੈਗੇਟਿਵ ਸੋਚਣਾ, ਸੋਚੀ ਚੱਲੋ। ਇੱਕ ਹੋਰ ਪਰਿਵਾਰ ਅੱਜ ਮੈਨੂੰ ਮਿਲ ਰਿਹਾ ਸੀ, ਉਹ ਗੱਲ ਕਰਦੇ ਸੀ, ਕਹਿੰਦੇ ਭਾਈ ਸਾਹਿਬ ਆਹ ਸਾਡਾ ਮੁੰਡਾ ਹੈ, ਇਹਨੇ ਪਹਿਲਾਂ ਗ੍ਰੈਜੂਏਸ਼ਨ ਕੀਤੀ ਹੈ, ਫਿਰ ਪਤਾ ਨਹੀਂ ਕਿਹੜੀ ਉਹਨਾਂ ਨੇ ਦੱਸਿਆ ਸੀ ਬੀ ਕੌਮ ਕਰ ਲਈ, 3 ਸਾਲ ਪਹਿਲਾਂ ਬੀ ਕੌਮ ਕਰ ਲਈ, ਹੁਣ ਇਹਨੇ ਆਈਲੈਟਸ ਕੀਤਾ ਹੈ, ਫਾਈਲ ਇਹਦੀ ਲੱਗੀ ਹੋਈ ਹੈ, ਇਹਦੇ ਅੜਿੱਚਣਾ ਹੀ ਪੈਂਦੀਆਂ। ਮੈਨੂੰ ਕਹਿੰਦੇ ਇਹਦੇ ਸਾਰੇ ਕੰਮਾਂ ਵਿੱਚ ਅੜਿੱਚਣਾ ਹੀ ਪੈਂਦੀਆਂ, ਮੈਨੂੰ ਐਂ ਗਿਆ। ਤੇ ਮੈਂ ਭੈਣ ਨੂੰ ਕਿਹਾ, ਮੈਂ ਕਿਹਾ ਬੀਬੀ ਇਹਨੂੰ ਤੂੰ ਨਿਰਾਸ਼ਾਵਾਦੀ ਬਣਾ ਰਹੀ ਹੈ, ਨਾਲੇ ਆਪ ਪਰੇਸ਼ਾਨ ਹੈ, ਹੁਣ ਇਹਨੂੰ ਪੁੱਠਾ ਕਰ ਲੈ। ਕਹਿੰਦੀ ਕਿਵੇਂ? ਮੈਂ ਕਿਹਾ ਤੂੰ ਕਹਿ ਪਹਿਲਾਂ 10th ਪਾਸ ਕੀਤੀ ਹੈ, ਫਿਰ ਪਲੱਸ 2 ਕੀਤੀ ਹੈ, ਫਿਰ ਬੀ ਕੌਮ ਕੀਤੀ ਹੈ, ਹੁਣ ਮੈਂ ਕਿਹਾ ਬੈਂਡ ਆ ਗਏ, ਬਹੁਤ ਸਾਰੇ ਬੱਚਿਆਂ ਦੇ ਤੇ ਆਉਂਦੇ ਨਹੀਂ, ਇਹਦੇ ਬੈਂਡ ਵੀ ਆ ਗਏ। ਅੱਛਾ, ਫਿਰ ਮੈਂ ਕਿਹਾ ਤੂੰ ਕਹਿ ਫਾਈਲ ਲੱਗੀ ਹੋਈ ਹੈ, ਕਿੰਨਾ ਕੁਝ ਚੰਗਾ ਚੰਗਾ ਹੈ, ਤੇ ਤੂੰ ਸੋਚ ਰਹੀ ਹੈ ਉਦੋਂ ਬੀ ਕੌਮ ਕਰ ਲਈ ਸੀ ਪਰ ਨੌਕਰੀ ਕੋਈ ਮਿਲੀ ਨਹੀਂ, ਹੁਣ ਹੁਣ ਫਾਈਲ ਲੱਗੀ ਹੈ, ਹੁਣ ਵੀਜ਼ਾ ਨਹੀਂ ਆ ਰਿਹਾ, ਇਹਦੇ ਸਾਰੇ ਕੰਮਾਂ 'ਚ ਅੜਿੱਚਣਾ ਪਈ ਜਾਂਦੀ। ਮੈਂ ਕਿਹਾ ਇਹ ਹੈ ਨਿਰਾਸ਼ਾਵਾਦੀ ਸੋਚ।
पर जे तुसीं सोचो भी यार दसवीं पास की प्लस टू पास की बी कॉम इन्हें किया बैंड इन्हें लियांदे हुण कनेडा नूं जाऊ किन्ना वधिया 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 सोच लै इहनूं ही वधिया वधिया सोच लै पर जिहड़े बंदे निराशावादी हुंदे है वह हर वधिया मौका भी आया हुंदा है उह उत्थे भी दुखी रहणगे जिंदगी विच ते जिहड़े बंदे आशावादी हुंदे है वह मौका जिदा का मर्जी होवे कुछ ना कुछ लभ ही लेंदे है वड्डी तो वड्डी मुसीबत विच भी अगे वधण दा मौका लभ लैंदे है आशावादी हुंदे है जिहड़े मुसीबत विचों अगे निकलते हैं भी आह मौका मिलिया हुण ते निराशावादी वधिया मौका भी मिलता उन्होंने उन्होंने भी मुसीबत बना लेंगे इदा नहीं सोचना चाहिए जिंदगी दे विच सब कुछ होंदा है जिवें ना वेखियो निराशावादी बंदे ते आशावादी बंदे नू बंद करता कमरे च प्यो कहिंदा है ये जिहड़ा है ना एक पुत मेरा ये है निराशावादी हर गल नैगेटिव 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 करदा मेरे नाल ऐ नहीं होया मेरी जिंदगी च ऐ नहीं होया मेरी जिंदगी च ऐ नहीं होया कई तो कमले कह देणगे मैं माड़े काम घर जम्मिया कसूर ही मेरे मेरे मां प्यो जे कितें मैं फलाने अमीर दे घरे जम्मदा फिर गल बणदी कोई कहिंदा मेरा देश माड़ा मैं इस देश जम्मिया तां मैं कहा निकम्मिया तू अमरीका भी जम लैंदा तू कख ढुल केड़े लल्लर ला दिंदा तू तू की कर लैंदा है ही निकम्मा तू तू दोष कढ़ी जाना मेरे मां प्यो आए हैं कई कहणगे मैनू प्यार ही नहीं मां प्यो दा मिलिया छोटे नूं ज्यादा करदे रहे ਐਂ ਬਹਾਨੇ ਬਣਾਈ ਜਾਣਗੇ ਇਹ ਸਭ ਲੋਕ ਉਹ ਹੁੰਦੇ ਆ ਨਕੰਮੇ ਬੰਦੇ ਜਿਹੜੇ ਦੂਜੇ ਤੇ ਸਿੱਟਦੇ ਆ ਇਹ ਪੈਰਾਂ ਤੇ ਖੜੇ ਨਹੀਂ ਹੋ ਸਕਦੇ ਹੁੰਦੇ ਇਹ ਆਪਣੀ ਸਾਰੀ ਜ਼ਿੰਮੇਵਾਰੀ ਦੂਜੇ ਤੇ ਸਿੱਟਦੇ ਆ ਵੀ ਇਹਨੇ ਮੈਨੂੰ ਅੜਿੱਕਾ ਬਣਾਤਾ ਨਹੀਂ ਤਾਂ ਮੈਂ ਤੇ ਬਹੁਤ ਅੱਗੇ ਪਹੁੰਚ ਜਾਣਾ ਸੀ ਇਹ ਲੋਕ ਨਿਰਾਸ਼ਾਵਾਦੀ ਹੁੰਦੇ ਆ ਨਾ ਕਾਮਯਾਬ ਹੁੰਦੇ ਆ ਜਿਹੜੇ ਕਿਤੇ ਨਾ ਕਿਸੇ ਤੇ ਆਪਣੀ ਜ਼ਿੰਦਗੀ ਦੀ ਸਾਰੇ ਭਾਰ ਸਿੱਟਣੇ ਚਾਹੁੰਦੇ ਆ ਵੀ ਮੈਂ ਉਹਦੇ ਤੇ ਸਿੱਟ ਕੇ ਮੈਂ ਬਰੀ ਹੋ ਜਾਂ ਵੀ ਮੈਂ ਤੇ ਕਾਮਯਾਬ ਹੋ ਜਾਂਦਾ ਫਲਾਣਾ ਬੰਦਾ ਮੇਰੀ ਜ਼ਿੰਦਗੀ 'ਚ ਆ ਗਿਆ ਉਹਨੇ ਨਹੀਂ ਹੋਣ ਦਿੱਤਾ ਉਹ ਮਾਂ ਪਿਓ ਦੇ ਉੱਤੇ ਵੀ ਸਿੱਟ ਦਿੰਦੇ ਆ ਕਈ ਵਾਰੀ ਆਪਣੇ ਪਿੰਡ ਤੇ ਸਿੱਟ ਦੇਣਗੇ ਕਈ ਵਾਰੀ ਪੜ੍ਹਾਈ 'ਤੇ ਸਿੱਟ ਦੇਣਗੇ ਕਈ ਵਾਰੀ ਆਪਣੇ ਦੇਸ਼ 'ਤੇ ਹੀ ਸਿੱਟ ਦਿੰਦੇ ਆ ਵੀ ਮੈਂ ਤਾਂ ਕਾਮਯਾਬ ਨਹੀਂ ਹੋਇਆ ਨਹੀਂ ਭਾਈ ਮੈਂ ਹਮੇਸ਼ਾ ਕਿਹਾ ਜ਼ਿੰਮੇਵਾਰੀ ਆਪਣੀ ਲਓ ਆਪਣੀ ਜ਼ਿੰਮੇਵਾਰੀ ਲਓ ਸਾਡੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਕਈ ਬੰਦੇ ਪਿੰਡੂ ਮਾਂ ਪਿਓ ਸੀ ਕਿਤੇ ਦੀ ਕਿਤੇ ਪਹੁੰਚ ਗਏ ਮਿਹਨਤ ਕਰਕੇ ਪਹੁੰਚ ਗਏ ਰਿਸਕ ਲਏ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਕਾਮਯਾਬ ਹੋ ਗਏ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਆਪ ਲੈਣੀ ਹੁੰਦੀ ਹੈ ਤੇ ਮੈਂ ਗੱਲ ਕਰਦਾ ਸੀ ਦੋ ਪੁੱਤ ਹੈ ਇੱਕ ਆਸ਼ਾਵਾਦੀ ਇੱਕ ਨਿਰਾਸ਼ਾਵਾਦੀ ਤੇ ਜਿਹੜਾ ਆਸ਼ਾਵਾਦੀ ਹੈ ਉਹਨੇ ਕਿਹਾ ਵੀ ਐਂ ਕਰੋ ਇਹਨਾਂ ਦੋਨਾਂ ਨੂੰ ਕਮਰੇ 'ਚ ਬੰਦ ਕਰ ਦਿਓ ਇੱਕ ਪੋਜ਼ਿਟਿਵ ਇੱਕ ਨੈਗੇਟਿਵ ਦੋਨੇ ਬੱਚੇ ਦੀਵਾਲੀ ਆਈ ਹੈ ਇੱਕ ਦੇ ਕਮਰੇ ਦੇ ਵਿੱਚ ਮਠਿਆਈ ਰੱਖੀ ਗੁਲਾਬ ਜਾਮੁਨ ਰੱਖੇ ਤਰ੍ਹਾਂ ਤਰ੍ਹਾਂ ਦੇ ਕੇਕ ਰੱਖੇ ਤਰ੍ਹਾਂ ਤਰ੍ਹਾਂ ਦੇ ਪਟਾਕੇ ਰੱਖੇ ਲੋਕ ਲਾਤਾ ਕਮਰੇ ਨੂੰ ਜਿਹੜਾ ਨਿਰਾਸ਼ਾਵਾਦੀ ਸੀ ਉਹਦੇ ਤੇ ਜਿਹੜਾ ਆਸ਼ਾਵਾਦੀ ਹੈ ਕਾਇਮ ਕਾਇਮ ਉਹਦਾ ਕਮਰਾ ਲਿੱਦ ਨਾਲ ਭਰਤਾ ਕਹਿੰਦੇ ਉਹਨੂੰ ਵੀ ਬੰਦ ਕਰਤਾ ਕਮਰੇ 'ਚ ਵੀ ਵੇਖਦੇ ਹਾਂ ਕਹਿੰਦੇ ਬੰਦ ਕਰਤੇ ਦੋਵੇਂ ਜਣੇ ਜਿਹੜਾ ਤੇ ਸੀ ਨਾ ਨਿਰਾਸ਼ਾਵਾਦੀ ਗੇਟ ਖੋਲਿਆ ਅਗਲੇ ਦਿਨ ਹਾਂ ਬਈ ਕਿਵੇਂ ਐ ਗੁੱਸਾ ਚੜਿਆ ਪਿਆ ਇਰੀਟੇਟ ਹੋਇਆ ਪਰੇਸ਼ਾਨ ਕਹਿੰਦਾ ਕੀ ਹੋ ਗਿਆ ਲੜਦਾ ਹੈ ਮਾਂ ਪਿਓ ਨਾਲ ਕਹਿੰਦੇ ਮੈਨੂੰ ਇੰਨਾ ਹੀ ਮਠਿਆਈ ਖਵਾ ਕੇ ਤੁਸੀਂ ਸ਼ੂਗਰ ਕਰਾਉਣੀ ਹੈ ਇੰਨੀ ਮਠਿਆਈ ਮੇਰੇ ਕਮਰੇ 'ਚ ਰੱਖੀ ਪਈ ਹੈ ਮੈਨੂੰ ਬਿਮਾਰ ਕਰੋਗੇ ਇੰਨੇ ਪਟਾਕੇ ਲੱਗੇ ਪਏ ਆ ਇੰਨਾ ਬਰੂਦ ਪਿਆ ਮੈਨੂੰ ਫੂਕਣਾ ਤੁਸੀਂ ਮੈਨੂੰ ਅੱਗ ਲਾਉਂਦੇ ਹੋ ਮੈਨੂੰ ਸਾੜਨਾ ਤੁਸੀਂ ਇਹ ਨਿਰਾਸ਼ਾਵਾਦੀ ਹੈ ਮਤਲਬ ਮਠਿਆਈ ਵੀ ਧਰੀ ਹੈ ਪਟਾਕੇ ਵੀ ਰੱਖੇ ਨੇ ਇਹ ਬਾਹਰ ਆ ਕੇ ਕਲੇਸ਼ ਪਾ ਲਿਆ ਇਹਨੇ ਕਹਿੰਦਾ ਮੈਨੂੰ ਮਾਰਨਾ ਚਾਹੁੰਦੇ ਹੋ ਤੁਸੀਂ ਅੱਗ ਲਾਉਣੀ ਚਾਹੁੰਦੇ ਹੋ ਮੈਨੂੰ ਤਾਂ ਇੰਨੇ ਪਟਾਕੇ ਰੱਖੇ ਹੈ ਵੀ ਇਹ ਮਰ ਜੇ ਅੰਦਰ ਹੀ ਮੇਰੇ ਵੈਰੀ ਹੋ ਤੁਸੀਂ ਜੇ ਜਿਹਦਾ ਕਮਰਾ ਲਿੱਦ ਲਿੱਦ ਤਾਂ ਭਰੀ ਪਈ ਉਹਦੇ ਕਮਰੇ ਉਹ ਜਦੋਂ ਉਹਦੇ ਵਾਲਾ ਬਾਰ ਖੋਲਿਆ ਇਹ ਕਿਵੇਂ ਹੈ ਉਹ ਛੋਲਾ ਮਾਰਦਾ ਫਿਰਦਾ ਲਿੱਦ ਦੇ ਵਿੱਚ ਹੀ ਕਹਿੰਦੇ ਤੂੰ ਕੀ ਕਰਦਾ ਹੈ ਕਹਿੰਦਾ ਮੈਂ ਸੋਚਦਾ ਵੀ ਜੇ ਇੰਨੀ ਲਿੱਦ ਹੈ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਘੋੜਾ ਵੀ ਹੋਊ ਉਹ ਘੋੜਾ ਲੱਭਦਾ ਫਿਰਦਾ ਉੱਥੋਂ ਵੀ ਕਿਤੇ ਨਾ ਕਿਤੇ ਘੋੜਾ ਵੀ ਤੇ ਹੋਊ ਜੇ ਇੰਨੀ ਲਿੱਦ ਆਈ ਹੈ ਸਮਝਣਾ ਗੱਲ ਆਸ਼ਾਵਾਦੀ ਬੰਦਾ ਲਿੱਦ ਚੋਂ ਵੀ ਲੱਭਦਾ ਕੁਛ ਤੇ ਨਿਰਾਸ਼ਾਵਾਦੀ ਬੰਦਾ ਇੰਨਾ ਕੁਝ ਕਮਰਾ ਭਰਿਆ ਪਿਆ ਫਿਰ ਵੀ ਦੁਖੀ
ਉਹ ਕਹੀ ਜਾਂਦਾ ਮੈਨੂੰ ਫੂਕਣਗੇ ਮੈਨੂੰ ਮਾਰਨਗੇ ਇਹ ਮੇਰਾ ਨੁਕਸਾਨ ਕਰਨਾ ਚਾਹੁੰਦੇ ਆ ਇਹ ਜਾਣ ਜਾਣ ਕੇ ਮੇਰੇ ਨਾਲ ਐਂ ਕਰਦੇ ਆ ਇਹ ਮੇਰਾ ਭਲਾ ਨਹੀਂ ਚਾਹੁੰਦੇ ਬਸ ਨਿਰਾਸ਼ਾਵਾਦੀ ਤੇ ਤੁਸੀਂ ਆਲੇ ਦੁਆਲੇ ਵੇਖ ਲਓ ਭਰਾਵੋ ਤੁਹਾਡੇ ਕੋਲੇ ਚੰਗਾ ਮੌਕਾ ਹੁੰਦਾ ਹੈ ਤੁਹਾਨੂੰ ਉਹ ਮਾੜਾ ਲੱਗੀ ਜਾਂਦਾ ਕਈ ਬੰਦਿਆਂ ਕੋਲ ਮਾੜਾ ਵੀ ਹੁੰਦਾ ਉਹਦੇ ਚੋਂ ਵੀ ਮੌਕਾ ਲੱਭ ਲੈਂਦੇ ਆ ਬਸ ਤੁਸੀਂ ਆਸ਼ਾਵਾਦੀ ਰਹੋ ਤੁਹਾਨੂੰ ਹਰ ਚੀਜ਼ ਕੁਝ ਨਾ ਕੁਝ ਸਿਖਾ ਕੇ ਜਾਊ ਬੜੇ ਤਜਰਬੇ ਨਵੇਂ ਤੋਂ ਨਵੇਂ ਤਜਰਬੇ ਹੁੰਦੇ ਆ ਆਪਣੇ ਆਪ ਨੂੰ ਕਾਇਮ ਰੱਖੋ ਆਪਣੇ ਆਪ ਨੂੰ ਹੌਸਲੇ ਵਿੱਚ ਰੱਖੋ ਆਪਣੇ ਆਪ ਨੂੰ ਪੋਜ਼ਿਟਿਵ ਰੱਖੋ ਤੇ ਨਿਰਾਸ਼ਾਵਾਦੀ ਬੰਦੇ ਨੂੰ ਕੋਈ ਪਸੰਦ ਨਹੀਂ ਕਰਦਾ ਉਹ ਫਿਰ ਬਿਮਾਰ ਪੈ ਕੇ ਆਪਣੇ ਆਪ ਨੂੰ ਪਸੰਦ ਕਰਾਉਣਾ ਚਾਹੁੰਦੇ ਆ ਨੋਟ ਕਰਨਾ ਇੱਕ ਪੁਆਇੰਟ ਹੋਰ ਸਿਆਣੇ ਕਹਿੰਦੇ ਆ ਸਾਈਕੋਲੋਜਿਸਟ ਨੇ ਜਿਹੜੇ ਸਾਈਕੀ ਨੂੰ ਸਮਝਦੇ ਆ ਉਹ ਕਹਿੰਦੇ ਆ ਕਿ ਤੁਹਾਡਾ ਬੱਚਾ ਜਿੱਦੇ ਬਿਮਾਰ ਪਵੇ ਉਹਦੇ ਘੱਟ ਧਿਆਨ ਦਿਓ ਜਿੱਦੇ ਚੰਗਾ ਭਲਾ ਹੋਵੇ ਹੱਸਦਾ ਖੇਡਦਾ ਹੈ ਉਹਦੇ ਉਹਦੇ ਕੰਨੀ ਤੁਸੀਂ ਜ਼ਿਆਦਾ ਧਿਆਨ ਦਿਓ ਗੱਲ ਪੁੱਠੀ ਹੋ ਗਈ ਨਾ ਸਾਨੂੰ ਤਾਂ ਇਦਾਂ ਦੱਸਿਆ ਜਾਂਦਾ ਵੀ ਜਿੱਦੇ ਘਰ ਵਾਲੀ ਬਿਮਾਰ ਹੋਵੇ ਉਹਦੇ ਆਲੇ ਦੁਆਲੇ ਫਿਰੋ ਘਰ ਵਾਲਾ ਬਿਮਾਰ ਹੋਵੇ ਉਹਦੇ ਆਲੇ ਦੁਆਲੇ ਫਿਰੋ ਬੱਚਾ ਬਿਮਾਰ ਹੋਵੇ ਉਹਦੇ ਆਲੇ ਦੁਆਲੇ ਫਿਰੋ ਸਾਨੂੰ ਤੇ ਐਂ ਦੱਸਦੇ ਆ ਇਹ ਗੱਲ ਪੁੱਠੀ ਹੈ ਸੁਣੋ ਧਿਆਨ ਨਾਲ ਗੱਲ ਨੂੰ ਸਮਝੋ ਜਦੋਂ ਕੋਈ ਬੰਦਾ ਬਿਮਾਰ ਹੋਵੇ ਨਾ ਬੱਚਾ ਦਵਾਈ ਦਿਓ ਆਲਾ ਫੜ ਗੋਲੀ ਖਾ ਲੈ ਪੈ ਜਾ ਪੰਜ ਸੱਤ ਘੰਟੇ ਬਾਅਦ ਠੀਕ ਹੈ ਹੁਣ ਕਾਇਮ ਹੈ ਉੱਠ ਖੜਾ ਹੋ ਠੀਕ ਹੈ ਇਹ ਹੋ ਗਈ ਗੱਲ ਇਹਦਾ ਮਤਲਬ ਇਹ ਨਹੀਂ ਵੀ ਉਹਨੂੰ ਗੋਲੀ ਨਹੀਂ ਦੇਣੀ ਦਵਾਈ ਨਹੀਂ ਦੇਣੀ ਡਾਕਟਰ ਕੋਲ ਨਹੀਂ ਜਾਣਾ ਚੱਲ ਖੜਾ ਹੋ ਲੈ ਚੱਲ ਡਾਕਟਰ ਤੇ ਚੱਲੀਏ ਲਿਆਂਦੀ ਦਵਾਈ ਠੀਕ ਹੈ ਜੇ ਤੁਸੀਂ ਐਂ ਕੀਤਾ ਵੀ ਹਾਏ ਮੇਰਾ ਪੁੱਤ ਬਿਮਾਰ ਹੈ ਹਾਏ ਮੇਰੀ ਗੁਗਲੀ ਬੁਗਲੀ ਐਂ ਲੱਗ ਗਿਆ ਜੇ ਕਰਨ ਸੁਣਿਓ ਗੱਲ ਗੱਲ ਸੁਣਿਓ ਹਾਸੇ 'ਚ ਨਾ ਲਜਾਇਓ ਏਦਾਂ ਜੇ ਤੁਸੀਂ ਐ ਲੱਗੇ ਕਰਨ ਛਿੰਦੇ ਜੇ ਬਣ ਕੇ ਮੇਰੇ ਪੁੱਤੂ ਮੇਰਾ ਫਲਾਣਾ ਫਲਾਣਾ ਐ ਮੇਰਾ ਐ ਐ ਵੇਖਿਓ ਤੂੰ ਐ ਕਰੀ ਜਾ ਕਰੀ ਜਾ ਕਰੀ ਜਾ ਨਿਆਣੇ ਨੂੰ ਸਮਝ ਆ ਜਾਣੀ ਹੈ ਵੀ ਇਹ ਧਿਆਨ ਦਿੰਦਾ ਮੇਰੇ ਵੱਲ ਕਦੋਂ ਜਦੋਂ ਮੈਂ ਬਿਮਾਰ ਹੁੰਦਾ ਤੇ ਜੇ ਉਹਨੇ ਕਦੇ ਤੇਰਾ ਧਿਆਨ ਦੁਬਾਰਾ ਖਿੱਚਣਾ ਹੋਇਆ ਫਿਰ ਕੀ ਕਰੂ ਬਿਮਾਰ ਹੋ ਉਹਨੂੰ ਮੈਸੇਜ ਮਿਲ ਗਿਆ ਕਿ ਤੂੰ ਮੇਰੇ ਆਲੇ ਦੁਆਲੇ ਫਿਰਦਾ ਹੈ ਚੇਤਾ ਰੱਖਣਾ ਬਹੁਤੀਆਂ ਬੀਬੀਆਂ ਬਿਮਾਰੀ ਇਸ ਕਰਕੇ ਹੁੰਦੀਆਂ ਕਿਉਂਕਿ ਘਰ ਵਾਲਾ ਧਿਆਨ ਹੀ ਉੱਤੇ ਦਿੰਦਾ ਹੈ ਅੱਗੇ ਪਿੱਛੇ ਨਹੀਂ ਪੁੱਛਦਾ ਉਹਨਾਂ ਨੂੰ ਹਿਸਾਬ ਆ ਜਾਂਦਾ ਹੈ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਜੇ ਮੈਂ ਬਿਮਾਰ ਪਈ ਰਹੀ ਫਿਰ ਇਹ ਪੁੱਛਦਾ ਉਦਾਂ ਇਹ ਧਿਆਨ ਨਹੀਂ ਦਿੰਦਾ ਜਦੋਂ ਵੀ ਉਹਦੇ ਕੋਲ ਆਉਣਾ ਹਾਏ ਲੱਤਾਂ ਬਹੁਤ ਦੁਖਦੀਆਂ ਇਹ ਚੀਸਾਂ ਪੈਂਦੀਆਂ ਅੱਛਾ ਕੀ ਹੋ ਗਿਆ ਕੋਈ ਗੋਲੀ ਖਾ ਲੈ ਕੋਈ ਦਵਾਈ ਲੈ ਲੈ ਅੱਛਾ ਉਹਨੂੰ ਇੰਨੇ ਨਾਲ ਵੀ ਅੱਛਾ ਮੈਨੂੰ ਪੁੱਛਦਾ ਹੈ ਤੁਸੀਂ ਸਮਝਿਓ ਇਸ ਗੱਲ ਨੂੰ ਨਿਆਣੇ ਪਾਲ ਰਹੇ ਹੋ ਬੱਚੇ ਪਾਲ ਰਹੇ ਹੋ ਇਹਨਾਂ ਨੁਕਤਿਆਂ ਨੂੰ ਦਿਮਾਗ 'ਚ ਵਾੜੋ ਜਦੋਂ ਤੁਸੀਂ ਨਾ ਧਿਆਨ ਦੇਣਾ ਬੱਚੇ ਵੱਲ ਬਹੁਤ ਧਿਆਨ ਦੇਣਾ ਉਦੋਂ ਧਿਆਨ ਦੇਣਾ ਜਦੋਂ ਬਹੁਤ ਖੁਸ਼ ਹੁੰਦਾ ਹੱਸਦਾ ਹੁੰਦਾ ਪੂਰਾ ਖੁਸ਼ ਹੁੰਦਾ ਉਹਦੇ ਧਿਆਨ ਦਿਆ ਕਰੋ ਪੂਰਾ ਤਾਂ ਜੋ ਉਹਨੂੰ ਪਤਾ ਲੱਗ ਜੇ ਵੀ ਜੇ ਮੈਂ ਮਾਂ ਪਿਓ ਦਾ ਧਿਆਨ ਖਿੱਚਣਾ ਹੈ ਤੇ ਮੈਨੂੰ ਕੀ ਕਰਨਾ ਪਊ ਖੁਸ਼ ਹੋਣਾ ਹੱਸਣਾ ਪਊ ਉਹਦੇ ਸਬਕੌਂਸ਼ੀਅਸ ਮਾਈਂਡ ਵਿੱਚ ਉਹਦੇ ਅਚੇਤ ਮਨ ਵਿੱਚ ਇਹ ਸੇਵ ਹੋ ਰਿਹਾ ਹੈ ਉਹ ਸੇਵ ਕਰ ਲੈਂਦਾ ਬਈ ਮੇਰਾ ਮੇਰੇ ਵੱਲ ਧਿਆਨ ਉਦਾਂ ਹੀ ਦਿੰਦੇ ਨੇ ਜਿੱਦੇ ਮੈਂ ਬਿਮਾਰ ਹੁੰਦਾ ਐ ਹੁੰਦਾ ਹੁਣ ਮੇਰੇ ਕਹਿਣ ਦਾ ਭਾਵ ਸਮਝੋ ਵੇਖਿਓ ਖੜੇ ਖਲੋਤੇ ਕਈ ਐ ਖੜੇ ਖਲੋਤੇ ਡਿੱਗ ਪੈਣਗੇ ਖੜੇ ਹੀ ਐ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਉਦੋਂ ਹੀ ਚੱਕਣਾ ਹੈ ਜਦੋਂ ਮੈਂ ਡਿੱਗਿਆ ਤੇ ਜੇ ਤੁਸੀਂ ਡਿੱਗੇ ਨੂੰ ਚੱਕਣਾ ਛੱਡਤਾ
ਉਹਨੇ ਹੌਲੀ ਹੌਲੀ ਡਿੱਗਣੋਂ ਵੀ ਹਟ ਜਾਣਾ ਹੈ। ਕਈ ਤੇ ਬੀਬੀਆਂ ਨਾਰਾਜ਼ ਹੀ ਹੋਣਗੀਆਂ ਵੀ ਮੇਰਾ ਸਿਰ ਦੁਖਦਾ ਰਹਿੰਦਾ, ਇਹ ਕਹਿੰਦੇ ਨੇ ਹੁਣ ਤੂੰ ਮੇਰੇ ਘਰ ਵਾਲੇ ਨੇ ਮੇਰਾ ਧਿਆਨ ਹੀ ਨਹੀਂ ਦੇਣਾ ਹੁਣ, ਉਹ ਤੇ ਅੱਗੇ ਹੀ ਨਹੀਂ ਗੌਰ ਕਰਦਾ, ਉਹਨੇ ਹੋਰ ਨਹੀਂ ਗੌਰ ਕਰਨੀ। ਪਰ ਇਹ ਨਹੀਂ ਗੱਲ, ਇਹ ਨੁਕਤਾ ਸਮਝਣ ਵਾਲਾ ਹੈ, ਬਹੁਤ ਥਾਵਾਂ ਦੇ ਉੱਤੇ ਇਸੇ ਤਰ੍ਹਾਂ ਹੀ ਹੁੰਦਾ ਹੈ। ਤੇ ਇੱਕ ਗੱਲ ਹੋਰ ਕਹਿ ਦਿਆਂ, ਉਹ ਭਰਾਵਾ ਬਿਮਾਰ ਹੋ ਕੇ ਧਿਆਨ ਖਿੱਚਿਆ ਤੇ ਕੀ ਖਿੱਚਿਆ, ਤੂੰ ਡਿੱਗ ਕੇ ਧਿਆਨ ਖਿੱਚਿਆ ਤੇ ਕੀ ਖਿੱਚਿਆ, ਮੰਜੇ ਤੇ ਪੈ ਕੇ ਧਿਆਨ ਖਿੱਚਿਆ ਤੇ ਕੀ ਖਿੱਚਿਆ। ਸਵਾਦ ਤਾਂ ਹੈ ਆਸ਼ਾਵਾਦੀ ਹੋ ਕੇ, ਚੜ੍ਹਦੀ ਕਲਾ ਚ ਹੋ ਕੇ, ਕਾਇਮ ਹੋ ਕੇ ਅਗਲੇ ਦਾ ਧਿਆਨ ਖਿੱਚ, ਫਰਜ਼ ਨਿਭਾ ਕੇ ਧਿਆਨ ਖਿੱਚ, ਜ਼ਿੰਮੇਵਾਰੀ ਨਿਭਾ ਕੇ ਧਿਆਨ ਖਿੱਚ। ਇਹ ਧਿਆਨ ਧਿਆਨ ਉਦਾਂ ਵੀ ਖਿੱਚਿਆ ਜਾਂਦਾ ਹੈ, ਬਿਮਾਰ ਉੱਤੇ ਤੇ ਤਰਸ ਹੁੰਦਾ, ਤਰਸ ਉਹ ਤਰਸ ਹੈ, ਤੇ ਤਰਸ ਲੈਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ। ਤਰਸ ਕਰਨਾ ਜਿਹੜਾ ਹੈ, ਇਹ ਤਰਸ ਕਰਨਾ ਤੇ ਤਰਸ ਲੈਣਾ ਦੋਵੇਂ ਖਤਰਨਾਕ ਚੀਜ਼ਾਂ ਨੇ ਸਾਡੇ ਮਾਈਂਡ ਦੇ ਤਲ ਤੇ। ਤਰਸ ਕਰਨਾ ਵੀ ਅਗਲੇ ਦਾ ਬੇੜਾ ਭਾਉਣਾ ਹੁੰਦਾ ਹੈ, ਜਿਵੇਂ ਮੈਂ ਪਹਿਲਾਂ ਕਿਹਾ ਤੁਸੀਂ ਹਾਏ ਮੇਰਾ ਬੱਚਾ, ਇਹ ਤਰਸ ਕਰਨਾ ਹੈ, ਇਹ ਉਹਦਾ ਨੁਕਸਾਨ ਹੋਊ ਬੱਚੇ ਦਾ, ਜ਼ਿਆਦਾ ਨੁਕਸਾਨ ਹੋਊ। ਤੇ ਤਰਸ ਲੈਣਾ ਵੀ ਅਗਲਾ ਕਵੇ ਹਾਏ ਵਿਚਾਰਿਆਂ ਨਾਲ, ਉਹ ਐਂ ਕਿਹੜਾ ਵਿਚਾਰਾ ਯਾਰ, ਮੈਂ ਤੇ ਚੰਗਾ ਭਲਾ, ਤੈਨੂੰ ਜਦੋਂ ਕੋਈ ਐਂ ਕਵੇ ਹਾਏ ਵਿਚਾਰੇ ਨਾਲ ਕੀ ਬਣ ਗਈ, ਐਂ ਨਾ ਕਹਿ, ਮੈਨੂੰ ਵਿਚਾਰਾ ਨਾ ਕਹਿ, ਮੈਂ ਚੰਗਾ ਭਲਾ, ਕੋਈ ਵਿਚਾਰਾ ਵਿਚੂਰਾ ਨਹੀਂ, ਮੈਂ ਐਂ ਕਹਿਣਾ, ਆਪਣੇ ਆਪ ਨੂੰ ਵਿਚਾਰੇ ਨਹੀਂ ਬਣਨਾ, ਤਰਸ ਲੈਣਾ ਨਹੀਂ। ਅਗਲਾ ਤਰਸ ਕਰਦਾ, ਨਾ ਭਾਈ ਚੰਗੇ ਭਲੇ ਆ, ਕਾਹਤੋਂ ਤਰਸ ਕਰਦਾ ਤੂੰ, ਕਿਉਂਕਿ ਤੂੰ ਤਰਸ ਕਰੇਗਾ ਕੱਲ ਨੂੰ ਮੇਰਾ ਮਨ ਫੇਰ ਤਰਸ ਭਾਲੂ, ਵੀ ਤਰਸ ਕਰਦਾ ਮੈਂ ਕੱਲ ਨੂੰ ਫੇਰ ਕਹੂੰ ਵੀ ਸਾਰੇ ਮੇਰੇ ਤੇ ਤਰਸ ਕਰਨ, ਤਰਸ ਕਰਨ, ਮੈਨੂੰ ਤੇ ਬਣਾਤਾ ਭਿਖਾਰੀ, ਮੇਰਾ ਤੇ ਕੌਨਫੀਡੈਂਸ ਹੀ ਮਰ ਜਾਣਾ, ਮੇਰੀ ਪਰਸਨੈਲਿਟੀ ਖਤਮ ਹੋ ਜੂ ਇਹਦੇ ਨਾਲ, ਮੇਰਾ ਕਰ ਦਿਓਗੇ ਬੇੜਾ ਗਰਕ ਤੁਸੀਂ, ਨਾ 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 ਮੇਰੇ ਤੇ ਤਰਸ ਕਰਨ ਦੀ ਲੋੜ ਨਹੀਂ, ਮੈਨੂੰ ਤਰਸ ਨਹੀਂ ਚਾਹੀਦਾ। ਤੇ ਸਾਡਾ ਜਿਹੜਾ ਸਮਾਜ ਹੈ ਇੱਥੇ ਗੱਲ ਹੀ ਤਰਸ ਦੀ ਹੈ, ਅਗਲਾ ਤਰਸੀਲਾ ਬਣਦਾ, ਵੇਖੋ ਜੀ ਪਹਿਲਾਂ ਐਂ ਹੋ ਗਿਆ, ਫਿਰ ਸਾਡੇ ਨਾਲ ਐਂ ਹੋ ਗਿਆ, ਫਿਰ ਸਾਡੇ ਨਾਲ ਐਂ ਹੋ ਗਿਆ, ਉਹਦਾ ਮਤਲਬ ਹੈ ਤਰਸ ਕਰੋ, ਤਰਸ ਕਰੋ, ਤਰਸ ਕਰੋ, ਤਰਲੇ ਹੀ ਲੈ ਰਿਹਾ ਮੇਰੇ ਤੇ ਤਰਸ ਕਰੋ, ਇਹ ਕੋਈ ਵਧੀਆ ਬਿਰਤੀ ਨਹੀਂ ਹੈ। ਤੁਸੀਂ ਆਪਣੇ ਬੱਚਿਆਂ ਦਾ ਬੇੜਾ ਗਰਕ ਕਰ ਦੇਣਾ ਉਹਨਾਂ ਸਾਹਮਣੇ ਤਰਸ ਲੈ ਕੇ, ਲੋਕਾਂ ਤੋਂ ਤਰਸ ਨਹੀਂ ਲੈਣਾ, ਤਰਸ ਦੇ ਪਾਤਰ ਕਦੇ ਨਹੀਂ ਬਣਨਾ। ਕਿਸੇ ਦੀ ਮਦਦ ਕਰਨੀ ਹੈ ਪਰ ਤਰਸ ਨਹੀਂ, ਬੱਚੇ ਦੇ ਉੱਤੇ ਦਵਾਈ ਦਵਾ ਦਿਓ, ਬਿਮਾਰੀ ਹੈ ਠੀਕ ਕਰਾਓ, ਪਰ ਤਰਸ ਨਹੀਂ, ਉਹਦੇ ਨਾਲ ਉਹ ਵਿਗੜ ਜਾਣਾ। ਤਰਸ ਲੈਣ ਵਾਲੇ ਨਹੀਂ ਬਣਨਾ ਕਦੇ, ਆਪਣੇ ਆਪ ਨੂੰ ਸਟਰੋਂਗ ਕਰਨਾ ਹੈ, ਕਾਇਮ ਕਰਨਾ ਹੈ। ਕਿਹੜੀ ਗੱਲ ਹੈ, ਅਸੀਂ ਕਿਤੇ ਮਰ ਚੱਲਿਆ, ਐ ਰੱਖੋ ਕਾਇਮ ਕਾਇਮ ਰਹਿਣਾ, ਸਾਨੂੰ ਸਾਡੇ ਪਾਤਸ਼ਾਹਾਂ ਨੇ ਇਹੋ ਹੀ ਸਿਖਾਇਆ। ਕਿੰਨੀ ਵਾਰੀ ਪੜ੍ਹਦੇ ਹਾਂ ਜੋ ਨਰ ਦੁੱਖ ਮਹਿ, ਲਓ ਸਾਰਾ ਸ਼ਬਦ ਗਾਓ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਪੈ ਨਹੀਂ ਜਾ ਕੇ, ਕੰਚਨ ਮਾਟੀ ਮਾਨੇ, ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ, ਆਸਾ ਮਨਸਾ ਸਗਨ ਤੇ ਆ ਗਏ, ਜਗ ਤੇ ਰਹੇ ਨਿਰਸਾ, ਕਾਮ ਕ੍ਰੋਧ ਜਿਹ ਪਰਸੈ ਨਾ ਹਨ, ਤਹ ਕਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉਂ ਪਾਨੀ ਸੰਗ ਪਾਨੀ। ਜਦੋਂ ਕਿਰਪਾ ਹੋਈ ਗੁਰੂ ਦੀ, ਜਦੋਂ ਗਿਆਨ ਹੋਇਆ, ਕਹਿੰਦੇ ਜੁਗਤ, ਜੁਗਤ ਕਹਿੰਦੇ ਹੈ ਟੈਕਨੀਕ ਨੂੰ, ਮੈਥਡ ਨੂੰ, ਢੰਗ ਨੂੰ।
ਕਹਿੰਦੇ ਜਦੋਂ ਤੋਂ ਗਿਆਨ ਹੋਇਆ ਸਮਝ ਹੋਈ ਉਦੋਂ ਬਾਅਦ ਨਜ਼ਾਰਾ ਆ ਗਿਆ ਜ਼ਿੰਦਗੀ ਜਿਉਣ ਦਾ ਸਵਾਦ ਆ ਗਿਆ ਜਦੋਂ ਕਿਰਪਾ ਗੁਰਾਂ ਦੀ ਹੋਈ ਜ਼ਿੰਦਗੀ ਦਾ ਚੱਜ ਆ ਗਿਆ ਜਦੋਂ ਕਿਰਪਾ ਗੁਰਾਂ ਦੀ ਜ਼ਿੰਦਗੀ ਦਾ ਚੱਜ ਆ ਗਿਆ ਕਿਰਪਾ ਗੁਰਾਂ ਦੀ ਹੋਈ ਜ਼ਿੰਦਗੀ ਦਾ ਚੱਜ ਬੋਲੋ ਸਾਰੇ ਕਿਰਪਾ ਗੁਰਾਂ ਦੀ ਕਿਰਪਾ ਗੁਰਾਂ ਦੀ ਜ਼ਿੰਦਗੀ ਦਾ ਚੱਜ ਆ ਗਿਆ ਜਦੋਂ ਕਿਰਪਾ ਗੁਰਾਂ ਦੀ ਜ਼ਿੰਦਗੀ ਦਾ ਚੱਜ ਆ ਗਿਆ ਕਿਰਪਾ ਗੁਰਾਂ ਦੀ ਹੋਈ ਜ਼ਿੰਦਗੀ ਦਾ ਪੜਿਓ ਪੜਿਓ ਸਾਰੇ ਜ਼ਿੰਦਗੀ ਦਾ ਚੱਜ ਆ ਗਿਆ ਜ਼ਿੰਦਗੀ ਦਾ ਚੱਜ ਆ ਗਿਆ ਮੇਰੇ ਪਿਆਰੇ ਜ਼ਿੰਦਗੀ ਦਾ ਚੱਜ ਰੱਜ ਕੇ ਬਈ ਜ਼ਿੰਦਗੀ ਦਾ ਜ਼ਿੰਦਗੀ ਦਾ ਚੱਜ ਆ ਗਿਆ ਓ ਜ਼ਿੰਦਗੀ ਦਾ ਚੱਜ ਆ ਗਿਆ ਬਾਬਾ ਬਾਬਾ ਜ਼ਿੰਦਗੀ ਦਾ ਚੱਜ ਪੜੋ ਪੜੋ ਬਾਬਾ ਬਾਬਾ ਜੀ ਜ਼ਿੰਦਗੀ ਬਾਬਾ ਜਦੋਂ ਕਿਰਪਾ ਗੁਰਾਂ ਦੀ ਜ਼ਿੰਦਗੀ ਦਾ ਚੱਜ ਆ ਗਿਆ ਹੋਈ ਜ਼ਿੰਦਗੀ ਦਾ ਗੱਜ ਕੇ ਬਈ ਗੱਜ ਕੇ ਕਿਰਪਾ ਗੁਰਾਂ ਦੀ ਹੋਈ ਜ਼ਿੰਦਗੀ ਦਾ ਚੱਜ ਜੁਗਤ ਨਾਨਕ ਲੀਨ ਪਇਓ ਗੋਬਿੰਦ ਸਿਉਂ
ਜੋ ਪਾਨੀ ਸਾਨੂੰ ਪਾਨੀ ਜਦੋਂ ਜ਼ਿੰਦਗੀ ਵਿੱਚ ਗਿਆਨ ਆਇਆ ਸਮਝ ਆ ਗਈ ਤੇ ਅਸਲ ਤਕਨੀਕ ਆ ਗਈ ਜ਼ਿੰਦਗੀ ਜਿਉਣ ਦਾ ਤਰੀਕਾ ਆ ਗਿਆ ਸਮਝੋ ਤਰੀਕਾ ਨਾ ਨਾ ਹੋਵੇ ਹੁਣ ਸੀਮੈਂਟ ਰੱਖ ਦਿਓ ਸਰੀਆ ਰੱਖ ਦਿਓ ਇੱਟਾਂ ਰੱਖ ਦਿਓ ਬਣਾ ਲੈ ਮੰਨ ਲਓ ਆ ਦਰਬਾਰ ਸਾਹਿਬ ਬਣਿਆ ਹੈ ਤੇ ਇੱਟਾਂ ਤੇ ਸੀਮਿੰਟ ਤੇ ਸਰੀਆ ਹੀ ਹੈ ਹੋਰ ਕੀ ਹੈ ਪਰ ਇੱਕ ਤਕਨੀਕ ਹੈ ਜਿਹਦੇ ਨਾਲ ਇਹਨੂੰ ਬਣਾਇਆ ਗਿਆ ਆ ਲੱਕੜੀ ਹੈ ਜਿਹੜੀ ਵਜਾ ਰਿਹਾ ਮੈਂ ਵਾਜਾ ਲੱਕੜੀ ਦਾ ਹੀ ਹੈ ਤਾਰਾਂ ਹੈ ਜਿਹਦੇ ਨਾਲ ਸੁਰਾਂ ਬਣੀਆਂ ਪਰ ਇਹ ਇੱਕ ਤਕਨੀਕ ਹੈ ਇਹ ਜੁਗਤ ਹੈ ਜੁਗਤ ਕਿਵੇਂ ਕਿਵੇਂ ਜਿਹੜੀ ਚੀਜ਼ ਕਿੱਥੇ ਕਿੱਥੇ ਫਿੱਟ ਕਰਨੀ ਹੈ ਇਸੇ ਤਰ੍ਹਾਂ ਬੰਦੇ ਨੇ ਨਾ ਜ਼ਿੰਦਗੀ ਜਿਹੜੀ ਜੀਣੀ ਹੈ ਕਿਸੇ ਤਕਨੀਕ ਨਾਲ ਕਿਸੇ ਜੁਗਤ ਨਾਲ ਜੀਣੀ ਹੈ ਫਿਰ ਕਈ ਵਾਰੀ ਨਾ ਆਪਾਂ ਨੂੰ ਜਿਵੇਂ ਹੁਣ ਨਵਾਂ ਨਵਾਂ ਮਿਸਤਰੀ ਕੰਮ ਕਰਦਾ ਹੈ ਉਹ ਜਦੋਂ ਐਂ ਕਰਦਾ ਦੂਜਾ ਕਹਿੰਦਾ ਇਉਂ ਨਹੀਂ ਇਉਂ ਕਰ ਇੱਦਾਂ ਨਹੀਂ ਇੱਦਾਂ ਕਰ ਭਾਈ ਇੱਟ ਐਂ ਨਹੀਂ ਐਂ ਲਾ ਆਵਾਜ਼ਾਂ ਵਜਾਉਂਦੇ ਆ ਐਂ ਨਹੀਂ ਭਾਈ ਆਹ ਸੁਰ ਲੱਗੂ ਤਾਂ ਰਾਗ ਬਣ ਜੂ ਰਾਗ ਜਿਵੇਂ ਹੁਣ ਮੰਨ ਲਓ ਰਾਗ ਵੱਜਦਾ ਰਾਗ ਵਾਲਾ ਕਹਿੰਦਾ ਆਹ ਇੱਕ ਸੁਰ ਘੱਟ ਹੈ ਭਾਈ ਆਹ ਇੱਕ ਸੁਰ ਹੋਰ ਲਾ ਫਿਰ ਹੁਣ ਬਣ ਗਈ ਗੱਲ ਹੁਣ ਪੂਰਾ ਹੋ ਗਿਆ ਰਾਗ ਤੇ ਸਾਡੇ ਉਸਤਾਦ ਨੇ ਜਿਹੜੇ ਇਹ ਗੁਰਬਾਣੀ ਪੜ੍ਹਦੇ ਆ ਜਦੋਂ ਉਹ ਫਿਰ ਸਾਰੀਆਂ ਸੁਰਾਂ ਲਵਾ ਦਿੰਦੇ ਆ ਵੀ ਆਹ ਵੀ ਲਾ ਆਹ ਵੀ ਲਾ ਤਾਂ ਜ਼ਿੰਦਗੀ ਇੱਕ ਰਾਗ ਬਣ ਜਾਏ ਜ਼ਿੰਦਗੀ ਇੱਕ ਗੀਤ ਬਣ ਜਾਏ ਉਹ ਭਰਾਵੋ ਕਈ ਬੰਦਿਆਂ ਨੂੰ ਗੀਤ ਸੁਣਨ ਦੀ ਬਹੁਤ ਆਦਤ ਹੁੰਦੀ ਹੈ ਰਾਗ ਬਹੁਤ ਸੁਣਦੇ ਹੁੰਦੇ ਹੈ ਪਰ ਕਈ ਗੁਰਬਾਣੀ ਦਾ ਗਿਆਨ ਸਮਝ ਲੈ ਕੇ ਆਪਣੀ ਜ਼ਿੰਦਗੀ ਨੂੰ ਰਾਗ ਬਣਾ ਲੈਂਦੇ ਖੁਦ ਇੱਕ ਗੀਤ ਵਰਗੀ ਹੁੰਦੀ ਹੈ ਉਹਨਾਂ ਦੀ ਜ਼ਿੰਦਗੀ ਗੀਤ ਵਰਗੀ ਰਾਗ ਵਰਗੀ ਤੇ ਚੇਤਾ ਰੱਖਣਾ ਹਰ ਵੇਲੇ ਮਸਤ ਠੇਡੇ ਠੇਡੇ ਚੋਂ ਵੀ ਨਾਚ ਕੱਢ ਲੈਂਦੇ ਆ ਉਹ ਵੱਜਦਾ ਤੇ ਠੇਡਾ ਹੈ ਤੁਹਾਨੂੰ ਨਾ ਠੋਕਰ ਵੱਜੀ ਉੱਤੇ ਵੇਖਿਓ ਕਦੇ ਭੰਗੜੇ ਵਾਲਾ ਬੰਦਾ ਹੋਵੇ ਜਾਂ ਡਾਂਸ ਕਰਦਾ ਹੋਵੇ ਹੋਵੇ ਮਾਰ ਪੂਰਾ ਮਾਰ ਵੀ ਜਿਹਦਾ ਸਰੀਰ ਹੀ ਐ ਹਿੱਲਦਾ ਹੋਵੇ ਪੂਰਾ ਉਹਨੂੰ ਠੋਕਰ ਮਾਰਿਓ ਵੀ ਅੱਗੇ ਕੋਈ ਚੀਜ਼ ਰੱਖ ਦਿਓ ਤੁਰਿਆ ਆਵੇ ਤੇ ਠੇਡਾ ਵੱਜੇ ਵੱਜੂ ਤੇ ਠੇਡਾ ਸਰੀਰ ਐਂ ਹਿਲਾਊ ਜਿਵੇਂ ਡਾਂਸ ਕਰਦਾ ਹੁੰਦਾ ਉਹਦੇ ਹੀ ਠੋਕਰ ਵੀ ਨਾਚ ਬਣ ਜਾਂਦੀ ਹੈ ਠੇਡੇ ਤੇ ਵੀ ਐਂ ਲੱਗੂ ਵੀ ਇਹ ਵੀ ਸਟਾਈਲ ਹੈ ਇੱਕ ਇਹ ਵੀ ਇੱਕ ਕਲਾ ਹੈ ਠੋਕਰਾਂ ਨੂੰ ਵੀ ਨਾਚ ਬਣਾ ਲੈਂਦੇ ਆ ਜ਼ਿੰਦਗੀ ਗੀਤ ਬਣ ਜਾਂਦੀ ਹੈ ਤੇ ਤੁਸੀਂ ਵੇਖੋਗੇ ਜਿਨ੍ਹਾਂ ਨੇ ਜ਼ਿੰਦਗੀ ਨੂੰ ਰਾਗ ਬਣਾ ਲਿਆ ਉਹ ਰਾਗ ਵੱਜਦੇ ਤੇ ਨਹੀਂ ਝੂਮਦੇ ਹੋਣਗੇ ਵੀ ਸਾਜ ਵੱਜਦਾ ਹੈ ਤੇ ਝੂਮ ਰਹੇ ਹੈ ਉਹ ਬਿਨਾਂ ਸਾਜ ਵੱਜਦਿਆਂ ਤੋਂ ਉਹਨਾਂ ਨੂੰ ਹਿੱਲਦੇ ਵੇਖੋ ਇੱਦਾਂ ਇੱਦਾਂ ਮਸਤ ਰਹਿਣ ਐ ਲੱਗੂ ਕਈ ਹੁਣ ਰਾਗ ਸੁਣਦੇ ਐ ਤੇ ਖਿੜ ਜਾਂਦੇ ਆ ਹਾ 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 ਪਰ ਉਹ ਹਰ ਵੇਲੇ ਹੀ ਐਂ ਰਹਿਣਗੇ ਆ ਹਾ ਹਾ ਹਰ ਵੇਲੇ ਨਾ ਹਰ ਵੇਲੇ ਚੜ੍ਹਦੀ ਕਲਾ 'ਚ ਰਹਿਣਗੇ ਕਿਉਂਕਿ ਜ਼ਿੰਦਗੀ ਗੀਤ ਬਣ ਗਈ ਸਾਰੀਆਂ ਸੁਰਾਂ ਸੈੱਟ ਬੈਠ ਗਈਆਂ ਸਾਰੀਆਂ ਸੁਰਾਂ ਠੀਕ ਲੱਗ ਗਈਆਂ ਆ ਗਈ ਜ਼ਿੰਦਗੀ ਦੀ ਕਲਾ ਜ਼ਿੰਦਗੀ ਦਾ ਸਾਜ਼ ਵਜਾਉਣਾ ਆ ਗਿਆ ਜ਼ਿੰਦਗੀ ਹੀ ਇੱਕ ਰਾਗ ਬਣ ਗਈ ਕਈ ਰਾਗੀ ਹੁੰਦੇ ਆ ਵੱਡੇ ਵੱਡੇ ਰਾਗ ਦੇ ਮਾਹਰ ਬੜੀਆਂ ਸੁਰਾਂ ਜਾਣਦੇ ਆ ਕਮਾਲ ਦੀਆਂ ਸੁਰਾਂ ਤਨੰਤਰ ਨੇ ਤਨੰਤਰ ਉਸਤਾਦਾਂ ਦੇ ਉਸਤਾਦ ਨੇ ਪਰ ਜ਼ਿੰਦਗੀ ਦਾ ਰਾਗ ਕੱਢਣਾ ਨਹੀਂ ਆਉਂਦਾ ਜ਼ਿੰਦਗੀ ਦਾ ਰਾਗ ਨਹੀਂ ਆਉਂਦਾ ਜ਼ਿੰਦਗੀ ਦਾ ਗੀਤ ਨਹੀਂ ਆਉਂਦਾ ਉਹਨਾਂ ਨੂੰ ਤੁਸੀਂ ਉਹਨਾਂ ਲੋਕਾਂ ਵੱਲ ਵੇਖੋਗੇ ਬੇਰਸੇ ਫਿੱਕੇ ਪਰੇਸ਼ਾਨ ਤਰਲੇ ਲੈਣ ਵਾਲੇ ਉਲਝੀ ਹੋਈ ਤਾਣੀ
ਜ਼ਿੰਦਗੀ ਦੀ ਤਾਣੀ ਸੁਲਝਾਉਣੀ ਨਹੀਂ ਆਉਂਦੀ, ਜ਼ਿੰਦਗੀ ਦਾ ਜ਼ਿੰਦਗੀ ਨੂੰ ਗੀਤ ਨਹੀਂ ਬਣਾਉਣਾ ਆਉਂਦਾ, ਕਲਾ ਨਹੀਂ ਆਉਂਦੀ ਖੁਸ਼ ਰਹਿਣ ਦੀ, ਜ਼ਿੰਦਗੀ ਨੂੰ ਇੱਕ ਰਾਗ ਵਾਂਗੂ ਨਹੀਂ ਗਾ ਸਕੇ ਉਹ ਲੋਕ। ਉਦਾਂ ਭਾਵੇਂ ਉਹ ਉਸਤਾਦਾਂ ਦੇ ਉਸਤਾਦ ਹੈ, ਕਿੰਨਿਆਂ ਨੂੰ ਦੇਖਦੇ ਆ, ਮੰਨ ਲਓ ਕਿੱਡੇ ਕਿੱਡੇ ਉਸਤਾਦ, ਵੱਡੇ ਵੱਡੇ ਗਾ, ਇਹਨੂੰ ਗਾਉਣ ਵਾਲਾ ਵੀ ਇਹਨੂੰ ਬਣਾਇਆ, ਇਹਨੂੰ ਵੀ ਉਹਨੇ ਸਿਖਾਇਆ, ਇਹਨੂੰ ਵੀ ਉਹਨੇ ਸਿਖਾਇਆ, ਵਾਜਾ ਫੜਾ ਦਿਓ ਬੋਲਦਾ ਹੈ, ਪਤਾ ਲੱਗਦਾ ਵੀ ਕਿਆ ਬਾਤ ਹੈ। ਪਰ ਜਿਹੜਾ ਜ਼ਿੰਦਗੀ ਦਾ ਰਾਗ ਹੈ ਉਹ ਆਇਆ ਹੀ ਨਹੀਂ, ਤੇ ਉਹ ਆਉਂਦਾ ਪਿਆਰਿਓ ਗਿਆਨ ਨਾਲ। ਤੇ ਜਦੋਂ ਉਹ ਟੈਕਨੀਕ ਸਿੱਖ ਗਿਆ ਨਾ ਬੰਦਾ, ਗੁਰ ਕਿਰਪਾ ਜਿਹ ਨਰਕੋ ਕੀਨੀ ਤਹ ਇਹ ਜੁਗਤ ਪਛਾਣੀ। ਜੁਗਤ ਕਹਿੰਦੇ ਆ ਮੈਥਡ ਨੂੰ, ਢੰਗ ਨੂੰ, ਟੈਕਨੀਕ ਨੂੰ। ਫਿਰ ਹੁੰਦਾ ਕੀ ਹੈ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉਂ ਪਾਨੀ ਸੰਗ ਪਾ। ਕਹਿੰਦੇ ਲੀਨ ਹੋ ਗਿਆ, ਰੱਬ ਵਰਗਾ ਹੋ ਗਿਆ, ਕਹਿੰਦੇ ਉਹ ਬੰਦਾ ਕੁਦਰਤ ਦੇ ਨਾਲ ਇੱਕ ਹੋ ਜਾਂਦਾ, ਨਿੱਤ ਨਵਾਂ ਹੁੰਦਾ। ਕੁਦਰਤ ਨਿੱਤ ਨਵੀਂ ਹੈ, ਸੂਰਜ ਨਿੱਤ ਨਵਾਂ ਹੈ, ਹਰ ਪੱਤਾ ਨਿੱਤ ਨਵਾਂ ਹੈ, ਹਰ ਦਰਖਤ ਨਿੱਤ ਨਵਾਂ ਹੈ। ਉਹ ਭਾਵੇਂ ਇੱਕ ਛੋਟੇ ਥੋੜੇ ਤੋਂ ਥੋੜਾ ਵਧੇ, ਰੋਜ਼ ਵੱਧਦਾ ਹੈ। ਤੁਹਾਡੇ ਸਰੀਰ ਵਿੱਚ ਕਰੋੜਾਂ ਸੈੱਲ ਰਾਤ ਮਰ ਗਏ, ਜਦੋਂ ਅਸੀਂ ਸਵੇਰੇ ਉੱਠਦੇ ਹਾਂ ਤੇ ਅਰਬਾਂ ਖਰਬਾਂ ਸੈੱਲ ਸਾਡੇ ਸਰੀਰ 'ਚ ਨਵੇਂ ਪੈਦਾ ਹੋ ਜਾਂਦੇ ਹੈ। ਰਾਤ ਵਾਲੇ ਸਾਰੇ ਸੈੱਲ ਮਰ ਕੇ ਸਵੇਰ ਤੱਕ ਤੇ ਸਾਰੇ ਸਰੀਰ ਦੇ ਵਿੱਚ ਕਈ ਵਾਰੀ ਨਵੇਂ ਸੈੱਲ ਪੈਦਾ ਹੋ ਕੇ ਮਰ ਵੀ ਜਾਂਦੇ ਆ 8 ਘੰਟਿਆਂ 'ਚ। ਨਿੱਤ ਨਵਾਂ, ਨਿੱਤ ਨਵਾਂ, ਨਿੱਤ ਨਵਾਂ, ਕੁਦਰਤ ਨਿੱਤ ਨਵੀਂ ਹੈ, ਅਸੀਂ ਵੀ ਨਿੱਤ ਨਵੇਂ। ਤੇ ਜ਼ਿੰਦਗੀ ਜੀਣ ਦਾ ਇੱਕ ਤਰੀਕਾ ਆ ਜਾਂਦਾ ਹੈ, ਫੀਲਿੰਗ ਬਦਲ ਜਾਂਦੀ ਹੈ, ਬੰਦਾ ਕੈਮ ਕੈਮ ਰਹਿਣ ਲੱਗ ਜਾਂਦਾ ਭਾਈ, ਖੁਸ਼ ਖੁਸ਼ ਰਹਿਣ ਲੱਗ ਜਾਂਦਾ ਹੈ, ਜਦੋਂ ਅਸੀਂ ਇਹ ਮੈਥਡ, ਇਹ ਤਰੀਕਾ, ਇਹ ਜੁਗਤਾਂ ਜ਼ਿੰਦਗੀ ਜਿਉਣ ਦੀਆਂ ਸਿੱਖ ਲੈਂਦੇ ਹਾਂ। ਫਿਰ ਵੱਡੇ ਤੋਂ ਵੱਡਾ ਦੁੱਖ ਵੀ ਆਸ਼ਾਵਾਦੀ ਬਣ ਜਾਂਦਾ, ਬੰਦਾ ਗਿਆਨ ਹੋਣ ਕਰਕੇ ਆਸ਼ਾਵਾਦੀ ਹੁੰਦਾ, ਨੈਗੇਟਿਵ ਤੇ ਹੁੰਦਾ ਹੀ ਨਹੀਂ ਕਦੀ। ਮੈਂ ਅੱਗੇ ਵੀ ਗੱਲ ਕਈ ਵਾਰੀ ਕੀਤੀ ਹੈ, ਦੁੱਧ ਫਟ ਗਿਆ, ਆਪਾਂ ਰੱਖਿਆ ਘਰੇ ਦੁੱਧ ਤੇ ਦੁੱਧ ਫਟ ਗਿਆ, ਤੇ ਕਿਹੜੀ ਬੀਬੀ ਔਖੀ ਹੁੰਦੀ ਹੈ ਭਲਾ, ਜਿਹਨੂੰ ਪਨੀਰ ਨਹੀਂ ਬਣਾਉਣਾ ਆਉਂਦਾ। ਜਿਨ੍ਹਾਂ ਦੇ ਘਰੇ ਦੁੱਧ ਫਟ ਗਿਆ, ਜਿਹੜੀ ਭੈਣ ਨੂੰ ਪਨੀਰ ਬਣਾਉਣਾ ਆਉਂਦਾ ਹੈ, ਉਹ ਕਹਿੰਦੀ ਕੋਈ ਗੱਲ ਨਹੀਂ ਅੱਜ ਪਨੀਰ ਖਾਵਾਂਗੇ। ਦੁੱਧ ਫਟੇ ਦਾ ਦੁੱਖ ਕਿਹਨੂੰ ਹੈ, ਜਿਹਨੂੰ ਪਨੀਰ ਨਹੀਂ ਬਣਾਉਣਾ ਆਉਂਦਾ। ਜ਼ਿੰਦਗੀ ਵਿੱਚ ਵੱਡੀਆਂ ਵੱਡੀਆਂ ਮੁਸ਼ਕਲਾਂ ਆਉਂਦੀਆਂ ਨੇ, ਡਰਦੇ ਕੌਣ ਨੇ, ਜਿਨ੍ਹਾਂ ਨੂੰ ਮੁਸ਼ਕਲਾਂ ਨੂੰ ਹੈਂਡਲ ਨਹੀਂ ਕਰਨਾ ਆਉਂਦਾ ਉਹ ਡਰਦੇ ਹੈ। ਕਹਿੰਦੇ ਜੇ ਮੁਸੀਬਤ ਪੈ ਗਈ ਤਾਂ ਕਰਾਂਗੇ ਕਿਵੇਂ ਅੱਗੇ। ਪਰ ਜਿਹੜੇ ਬੰਦੇ ਨੂੰ ਤਰੀਕਾ ਆਉਂਦਾ ਹੈ, ਉਹਨੇ ਹਰ ਮੁਸੀਬਤ, ਵੇਖਿਓ ਵੀਰੋ, ਜਿਹੜਾ ਬੰਦਾ ਚੰਗਾ ਖਿਡਾਰੀ ਹੈ, ਬੱਲਾ ਘੁਮਾਉਣਾ ਆਉਂਦਾ ਉਹਨੂੰ, ਜਿੰਨੀ ਸਪੀਡ ਨਾਲ ਬਾਲ ਆਊਗੀ ਉਹ ਡਰੂ ਕਿਤੇ, ਉਹਨੂੰ ਪਤਾ ਹੈ ਵੀ ਜੇ ਸਪੀਡ ਜ਼ਿਆਦਾ ਹੈ ਤੇ ਬੱਲਾ ਮੈਨੂੰ ਆਉਂਦਾ ਚਲਾਉਣਾ, ਛੱਕਾ ਵੀ ਉੱਡਾ ਹੀ ਵੱਡਾ ਮਾਰੂਗਾ, ਤੇ ਡਰੇਗਾ ਕਿਹੜਾ ਬੰਦਾ ਸਪੀਡ ਵਾਲੇ ਤੋਂ, ਜਿਹਨੂੰ ਬੱਲਾ ਚਲਾਉਣਾ ਨਹੀਂ ਆਉਂਦਾ, ਖੇਡਣਾ ਨਹੀਂ ਆਉਂਦਾ। ਜਿਹਨੂੰ ਖੇਡਣਾ ਆਉਂਦਾ ਹੋਵੇ ਉਹ ਕਹਿੰਦਾ ਪਰਵਾਹ ਨਹੀਂ ਕੋਈ, ਤੇ ਜ਼ਿੰਦਗੀ ਖੇਡ ਹੈ, ਹਰ ਦੁੱਖ ਇਹ ਆਉਂਦਾ ਚੜ੍ਹ ਕੇ, ਤੇ ਜਿਹਨੂੰ ਹਰ ਖੇਡ ਖੇਡਣੀ ਆਉਂਦੀ ਹੈ ਨਾ, ਉਹਨੂੰ ਨਹੀਂ ਡਰ ਲੱਗਦਾ, ਉਹ ਨਹੀਂ ਘਬਰਾਉਂਦਾ। ਉਹ ਘਬਰਾਈਏ ਕਿਉਂ ਬਈ, ਕਿਉਂ ਘਬਰਾਉਣਾ ਹੈ, ਹਰ ਦੁੱਖ ਦੇ ਵਿੱਚੋਂ, ਹਰ ਮੁਸੀਬਤ ਦੇ ਵਿੱਚੋਂ ਚਮਕ ਕੇ ਬਾਹਰ ਨਿਕਲਾਂਗੇ, ਹੋਰ ਤਿੱਖੇ ਹੋਵਾਂਗੇ, ਹੋਰ ਕੈੜੇ ਹੋਵਾਂਗੇ, ਹੋਰ ਕੈਮ ਹੋਵਾਂਗੇ, ਹਰ ਮੁਸੀਬਤ ਵਿੱਚੋਂ ਕੁਝ ਨਾ ਕੁਝ ਸਿੱਖਾਂਗੇ, ਕਦੇ ਨਹੀਂ ਘਬਰਾਉਂਦੇ। ਤੇ ਘਬਰਾਉਣਾ ਚਾਹੀਦਾ ਵੀ ਨਹੀਂ ਵੀਰੋ, ਦੁੱਖ ਜਿਹੜਾ ਆਉਣਾ ਹੈ ਤੇਰੇ ਘਬਰਾਉਣ ਨਾਲ ਘੱਟ ਥੋੜਾ ਜਾਣਾ ਹੈ, ਕਰਨਾ ਤੇ ਮੁਕਾਬਲਾ ਪੈਣਾ ਹੀ ਹੈ। ਮੈਂ ਸ਼ਨੀਵਾਰ ਦੇ ਦੀਵਾਨ 'ਚ ਗੱਲ ਕੀਤੀ ਸੀ, ਮਾਂ ਨਹੀਂ ਬਦਲ ਜਾਣੀ, ਪਿਓ ਨਹੀਂ ਬਦਲ ਜਾਣਾ, ਨਿਆਣੇ ਨਹੀਂ ਬਦਲ ਜਾਣੇ, ਇੰਡੀਆ ਵਿੱਚ ਤੇ ਛੇਤੀ ਛੇਤੀ ਘਰ ਵਾਲੀ ਵੀ ਨਹੀਂ ਬਦਲ ਜਾਣੀ, ਨਾ ਘਰ ਵਾਲੀ ਲਈ ਘਰ ਵਾਲਾ ਬਦਲ ਜਾਣਾ। ਬਸ ਚੰਗੀ ਗੱਲ ਇਹ ਹੈ ਕਿ ਡੀਲ ਕਰਨਾ ਸਿੱਖ, ਹਾਲਾਤਾਂ ਨਾਲ ਡੀਲ ਕਰਨਾ ਸਿੱਖ, ਆਪਣੇ ਆਪ ਨੂੰ ਤਕੜਾ ਕਰ, ਸਮਝਦਾਰ ਬਣ ਜਾ, ਜ਼ਿੰਦਗੀ ਸੋਹਣੀ ਬਣ ਜਾਂਦੀ ਹੈ। ਬਸ ਕਾਇਮ ਹੋਣਾ ਸਿੱਖ ਲੈ, ਹਾਲਾਤ ਜਿੱਦਾਂ ਦੇ ਵਰਜੀ ਹੋਣ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਸਿੱਖ ਲਿਆ। ਫਿਰ ਜਦੋਂ ਇਹ ਤਰੀਕਾ ਆ ਗਿਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਣਾ,
ਸੁਖ ਸਨੇਹ ਅਰਪੈ ਨਹੀਂ ਜਾ ਕੇ ਕੰਚਨ ਮਾਟੀ ਮੰਨ। ਉਹ ਮਿੱਟੀ ਸੋਨਾ ਇੱਕੋ ਜਿਹਾ ਹੀ ਲੱਗਦਾ ਫਿਰ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਬਿਮਾਨਾ। ਕੋਈ ਨਿੰਦਿਆ ਕਰੀ ਜਾਏ ਕੋਈ ਉਸਤਤ ਕਰੀ ਜਾਏ ਕੋਈ ਫਰਕ ਨਹੀਂ ਪੈਂਦਾ। ਜਦੋਂ ਵਡਿਆਈ ਹੋਵੇ ਕਹਿੰਦੇ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਪਰਵਾਹ ਨਹੀਂ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸ਼ਾ। ਕਾਮ ਕ੍ਰੋਧ ਜਹਿ ਪਰਸੈ ਨਾਹਨ, ਤਹਿ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਹਿ ਨਰਕੋ ਕੀਨੀ, ਤਹਿ ਇਹ ਜੁਗਤ ਪਛਾਨੀ। ਵਿਰਲੇ ਵਿਰਲੇ ਹੈ ਜਿਨ੍ਹਾਂ ਨੂੰ ਇਹ ਗੱਲ, ਇਹ ਜੁਗਤ, ਇਹ ਮੈਥਡ ਸਮਝ ਆਉਂਦਾ ਹੈ, ਤੇ ਜਿਨ੍ਹਾਂ ਨੂੰ ਸਮਝ ਆਉਂਦਾ ਹੈ ਉਹਨਾਂ ਦੀ ਜ਼ਿੰਦਗੀ ਫਿਰ ਬੜੀ ਸੁਹਾਵਣੀ ਬਣ ਜਾਂਦੀ ਹੈ, ਆਨੰਦਦਾਇਕ ਬਣ ਜਾਂਦੀ ਹੈ। ਹਮੇਸ਼ਾ ਆਨੰਦ ਵਿੱਚ ਰਹਿੰਦੇ ਹੈ, ਚੜ੍ਹਦੀ ਕਲਾ 'ਚ ਰਹਿੰਦੇ ਹੈ, ਕੈਮ ਕੈਮ ਰਹਿੰਦੇ ਹੈ। ਦੁੱਖ ਆਉਂਦੇ ਹੈ ਉਹਨਾਂ ਨੂੰ ਦੁਖੀ ਨਹੀਂ ਕਰ ਸਕਦੇ, ਤਕਲੀਫਾਂ ਆਉਂਦੀਆਂ ਉਹਨਾਂ ਨੂੰ ਦੁਖੀ ਨਹੀਂ ਕਰ ਸਕਦੀਆਂ। ਬੰਦਾ ਫਿਰ ਆਪਣੇ ਆਪ ਨੂੰ ਕਾਇਮ ਰੱਖਦਾ। ਆਓ ਜਿਨ੍ਹਾਂ ਦੇ ਸਿੱਖ ਆ, ਜਿਨ੍ਹਾਂ ਦੇ ਬੱਚੇ ਆ, ਜਿਨ੍ਹਾਂ ਨੂੰ ਪੜ੍ਹਦੇ ਆ, ਉਹ ਬੜੀਆਂ ਕਮਾਲ ਦੀਆਂ ਪਰਸਨੈਲਿਟੀਆਂ ਸੀ। ਸਾਡੇ ਪਾਤਸ਼ਾਹ ਬੜੀਆਂ ਵੱਡੀਆਂ ਹਸਤੀਆਂ ਸੀ ਤੇ ਬੜੀ ਚੜ੍ਹਦੀ ਕਲਾ ਵਿੱਚ ਰਹੇ ਹੈ। ਆਸ਼ਾਵਾਦੀ ਬਣ ਕੇ ਰਹੋ, ਹਮੇਸ਼ਾ ਆਸ਼ਾਵਾਦੀ, ਮਰਨ ਤੱਕ ਆਸ਼ਾਵਾਦੀ ਬਣ ਕੇ ਰਹਿਣਾ। ਅਕਲ ਲੈਣੀ ਹੈ, ਵਡੇਪਾ ਆਉਣ ਤੋਂ ਪਹਿਲਾਂ ਵੱਡੇ ਬੁੱਢੇ ਹੋਣਾ ਸਿੱਖਣਾ ਹੈ, ਕਲਾ ਹੈ। ਇਹ ਵੀ ਜਾਂਚ ਹੁੰਦੀ ਹੈ ਜਿਹੜੀ ਕੋਈ ਕੋਈ ਸਿੱਖਦਾ। ਜਿਵੇਂ ਜਿਵੇਂ ਦਾੜੀ ਚਿੱਟੀ ਹੋਣ ਲੱਗੇ, ਬੰਦਾ ਬਜ਼ੁਰਗ ਜਿਹਾ ਹੋਣ ਲੱਗ ਜੇ, ਫਿਰ ਬੁੱਢੇ ਹੋਣਾ ਵੀ ਸਿੱਖ ਲੈ। ਤਿਆਰੀ ਕਰ, ਉਹਦੀ ਤਕਨੀਕ ਹੈ। ਜਵਾਨੀ ਦਾ ਆਪਣਾ ਇੱਕ ਰੰਗ ਹੈ, ਬਚਪਨ ਦਾ ਆਪਣਾ ਰੰਗ ਹੈ, ਜਵਾਨੀ ਦਾ ਆਪਣਾ ਹੈ, ਅੱਧ ਖਾੜ ਉਮਰ ਦਾ ਆਪਣਾ ਇੱਕ ਸਵਾਦ ਹੁੰਦਾ ਹੈ, ਤੇ ਵਡੇਪੇ ਦੇ ਆਪਣੇ ਤਜਰਬੇ ਹੁੰਦੇ ਆ। ਬਸ ਹਰ ਚੀਜ਼ ਨੂੰ ਸਿੱਖੋ ਤੇ ਮਾਣੋ, ਆਨੰਦ ਲਓ, ਚੜ੍ਹਦੀ ਕਲਾ ਵਿੱਚ ਰਹੋ, ਗੁਰਬਾਣੀ ਦਾ ਗਿਆਨ ਲਈਏ ਆਲੇ ਦੁਆਲੇ ਨੂੰ। ਅੱਜ ਕੱਲ੍ਹ ਤੇ ਭਾਈ ਬਹੁਤ ਗਿਆਨ ਆਲੇ ਦੁਆਲੇ ਤੋਂ ਚੰਗੇ ਤੋਂ ਚੰਗਾ ਮਿਲ ਸਕਦਾ ਹੈ ਜੇ ਲੈਣਾ ਚਾਹੀਏ, ਜੇ ਖੁਸ਼ ਰਹਿਣ ਦੀ ਕਲਾ ਸਿੱਖਣੀ ਹੈ ਤੇ ਸਿੱਖ ਸਕਦੇ ਹਾਂ। ਸਾਡੀ ਅੱਜ ਕਮੀ ਹੋ ਸਕਦੀ ਹੈ, ਸਾਡੀ ਘਾਟ ਹੋ ਸਕਦੀ ਹੈ, ਸਾਡੀਆਂ ਨਲੈਕੀਆਂ ਹੋ ਸਕਦੀਆਂ, ਅਸੀਂ ਸਿੱਖ ਨਾ ਸਕੀਏ। ਨਹੀਂ ਤੇ ਸਤਿਗੁਰ ਮੇਰਾ ਸਦਾ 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 ਹੀ ਹੈ, ਹਰ ਥਾਂ ਤੇ ਹੈ। ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਵੀ ਸੱਚਾ ਗਿਆਨ ਸਭ ਪਾਸੇ ਸੀ, ਅੱਜ ਵੀ ਹੈਗਾ। ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਉਹ ਅਵਿਨਾਸੀ ਪੁਰਖ ਹੈ, ਸਭ ਮੈਂ ਰਹਿਆ ਸਮਾਇਆ, ਉਹ ਸਾਰੇ ਥਾਵਾਂ ਤੇ ਸਮਾਇਆ ਹੋਇਆ। ਜਦੋਂ ਮਰਜ਼ੀ ਅਸੀਂ ਚਾਹੀਏ ਤੇ ਸਮਝ ਲੈ ਸਕਦੇ ਹਾਂ, ਅਕਲ ਲੈ ਸਕਦੇ ਹਾਂ। ਆਪਣੇ ਆਪ ਨੂੰ ਤਕੜੇ ਕਰਨਾ ਹੈ, ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਹੈ, ਆਪਣੇ ਆਪ ਨੂੰ ਰੰਗ ਵਿੱਚ ਰੱਖਣਾ ਹੈ, ਆਸ਼ਾਵਾਦੀ ਬਣ ਕੇ ਰਹਿਣਾ। ਕਾਇਮ ਕਾਇਮ ਰਵਾਂਗੇ। ਸਮਾਂ ਲੰਘਦਾ ਜਾ ਰਿਹਾ ਹੈ, ਕਿਸੇ ਦੀ ਲਿਹਾਜ਼ ਨਹੀਂ ਕਰਦਾ, ਤੇ ਜਿੰਨਾ ਪੋਜ਼ਿਟਿਵ ਰਹੋਗੇ ਉਨੇ ਪਿਆਰੇ ਲੱਗੋਗੇ, ਜਿੰਨੇ ਆਸ਼ਾਵਾਦੀ ਰਹੋਗੇ ਉਨੇ ਪਿਆਰੇ ਲੱਗੋਗੇ। ਬੱਚਿਆਂ ਨੂੰ, ਘਰਵਾਲੀ ਨੂੰ, ਦੋਸਤਾਂ ਮਿੱਤਰਾਂ ਨੂੰ, ਆਲੇ ਦੁਆਲੇ ਨੂੰ ਹਮੇਸ਼ਾ ਆਸ਼ਾਵਾਦੀ ਬੰਦੇ ਜਿਹੜੇ ਹੈ ਉਹ ਚੰਗੇ ਲੱਗਦੇ ਹੈ, ਪਿਆਰੇ ਲੱਗਦੇ ਹੈ। ਖਿੜੇ ਖਿੜੇ ਰਹਿਣ ਦੀ ਜਾਤ ਸਿੱਖੀਏ। ਜਿਹੜੇ ਪਾਤਸ਼ਾਹਾਂ ਦੀ ਸੰਗਤ ਕਰਦੇ ਆ ਉਹਨਾਂ ਪਿਆਰਿਆਂ ਦੇ ਸੰਗ ਲੱਗ ਕੇ ਖੋਟੇ ਵੀ ਖਰੇ ਹੋ ਜਾਂਦੇ ਨੇ ਖਰਿਆਂ ਦਾ ਸੰਗ ਕਰਕੇ, ਖੋਟੇ ਵੀ ਖਰੇ ਹੋ ਖਰਿਆਂ ਦਾ ਸੰਗ ਕਰਕੇ, ਸੰਗ ਹ
जिंदगी विच चेंज आ जांदा है, पता ही नहीं लगता किस वेले जीवन विच इनकलाब वापर जांदा है। इस करके आओ बाहरले इनकलाबां दी गल साइड ते रखिए, पहला साडी जिंदगी दे ते इनकलाब आवे। देखिए भारत विच बड़े इनकलाबां दी लोड़ है, पंजाब च इनकलाब आउण, पहला कल्ले कल्ले दी जिंदगी च इनकलाब आउणा चाहीदा, फिर वड्डा इनकलाब वापर सकदा है। बार इनकलाब आजू, सरकारां बदल जाणगियां, बंदे ते फिर उही ने, अफसर ते फिर उही ने। मान लो एक सरकार उत्ते बदल जाती है, थले वाले ते फिर उही हुंदे ने, जिन्हां ने काम करना है एम्पलाइज जिन्ने भी ने सारे उही है, फिर बदलाव थोड़ा आउंदा है। इह ते परसनल सारे बंदे बदलीए फिर कुछ बन सकता है। कल एतवार है, दिन का प्रोग्राम होएगा 12 बजे तो लैके 2 बजे तक। जेड़े जेड़े वीर भरा भैन लोकल हन आ सकते हैं, जेड़े घर च सुनते हैं वो घर कल का प्रोग्राम सरवण कर लैण।
ਜਿੰਨੀ ਸੰਗਤ ਆਈ ਹੈ ਸਭ ਨੂੰ ਜੀ ਆਇਆਂ ਨੂੰ, ਕਈਆਂ ਨੇ ਠਹਿਰਨਾ ਹੈ ਰਾਤ, ਕੱਲ ਦਾ ਦੀਵਾਨ ਸੁਣ ਕੇ ਫਿਰ ਵਾਪਸ ਚਲੇ ਜਾਣਗੇ। ਸੋ ਸਾਰਿਆਂ ਨੂੰ ਬੇਨਤੀ ਹੈ ਲੰਗਰ 'ਚ ਬੈਠ ਕੇ ਪਿਆਰ ਨਾਲ ਪ੍ਰਸ਼ਾਦਾ ਛਕ ਲੈਣਾ ਹੈ। ਬਾਕੀ ਫਿਰ ਕੱਲ੍ਹ ਨੂੰ ਦਿਨ ਦਾ ਪ੍ਰੋਗਰਾਮ ਹੋਣਾ ਹੈ, ਦਿਨੇ ਸੁਣ ਕੇ ਆਪ ਸਾਰਿਆਂ ਨੇ ਕਰੋਕਰੀ ਝਾਲਾ ਪਾਉਣਾ। ਸਭ ਦਾ ਧੰਨਵਾਦ ਜਿਨ੍ਹਾਂ ਨੇ ਦੂਰੋਂ ਨੇੜਿਓਂ ਆ ਕੇ ਗੁਰਦਰਬਾਰ ਵਿੱਚ ਹਾਜ਼ਰੀਆਂ ਭਰੀਆਂ ਨੇ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਸਭ ਤੇਰਾ ਹੀ ਕੀਤਾ ਹੋ ਰਿਹਾ, ਤੇਰਾ ਹੀ ਕੀਤਾ ਹੋ ਰਿਹਾ ਤੇ ਮੈਨੂੰ ਮਿਲ। ਇਹਦਾ ਭਾਵ ਸਿੱਧਾ ਸਿੱਧਾ ਇਹੋ ਹੀ ਹੈ। ਹੁਣ ਮਿਲਣਾ ਕਿਹਨੂੰ ਹੈ, ਕਿਹੜਾ ਕੋਈ ਬੰਦਾ ਹੈ ਜਿਹਨੂੰ ਮਿਲਣਾ, ਰੱਬ ਕਿਹੜਾ ਬੰਦਾ ਹੈ ਜਿਹਨੂੰ ਮਿਲੀਏ। ਸ਼ਬਦ ਤੇ ਇੱਦਾਂ ਦੇ ਹੀ ਹੈ ਸਿੱਧੇ, ਪਰ ਹੁਣ ਭਾਵ ਹੈ ਜਿਹੜਾ ਉਹ ਇਹ ਹੈ ਕਿ ਕਿਸੇ ਕਿਸੇ ਨੂੰ ਤੂੰ ਮਿਲਿਆ ਹੋਇਆ ਤੇ ਸਾਡੇ ਅੰਦਰ ਵੀ ਚਾਅ ਪੈਦਾ ਹੁੰਦਾ ਮਿਲਿਆ ਵੱਲ ਵੇਖ ਕੇ। ਵੇਖੋ ਕਈ ਬੰਦੇ ਕੁਦਰਤ ਦੇ ਨਿਜਮਾਂ ਦੀ, ਕੁਦਰਤ ਦੇ ਪਿਆਰ ਦੀ ਗੱਲ ਕਰਦੇ ਆ ਤੇ ਫੀਲਿੰਗ ਵਿੱਚ ਰਹਿੰਦੇ ਆ। ਮੰਨ ਲਓ ਕਹਿਣਗੇ ਵਾਹ ਵਾਹ ਕਿਆ ਬਾਤ ਹੈ, ਮਾਣਦੇ ਆ, ਐ ਲੱਗਦਾ ਇਹਨਾਂ ਨੂੰ ਕੁਛ ਮਿਲਿਆ ਹੋਇਆ, ਐ ਲੱਗਦਾ ਇਹ ਬੜੇ ਖੁਸ਼ ਹੈ। ਉਦੋਂ ਫਿਰ ਕਹਿੰਦੇ ਕਿ ਆਵੋ ਭੈਣੇ ਗੱਲ ਮਿਲੈ, ਅੰਕ ਸਹੇਲਣੀਆਂ ਮਿਲ ਕੇ ਕਰਹਿ ਕਹਾਣੀਆਂ, ਸਮਰੱਥ ਕੰਤ ਕੀਆਂ। ਜਿਵੇਂ ਸੁਹਾਗਣ ਦਾ ਚਿਹਰਾ ਖਿੜਿਆ, ਪਤੀ ਦਾ ਮਲਾਪ ਹੋਇਆ, ਉਦਾਂ ਕਹਿੰਦੇ ਫੀਲਿੰਗ ਹੈ ਕਈਆਂ ਦੀ। ਹੁਣ ਕਈ ਕੁਦਰਤ ਦੇ ਨਾਲ ਬੜੇ ਇੱਕਮਿੱਕ ਨੇ, ਮਿਲੇ ਹੋਏ ਲੱਗਦੇ ਨੇ, ਇਹ ਲੱਗਦਾ ਵੀ ਇਹ ਬੰਦਾ ਕਿੰਨਾ ਰੰਗ ਚ ਰਹਿੰਦਾ, ਮਸਤ ਰਹਿੰਦਾ। ਉੱਥੇ ਫਿਰ ਇਹ ਹੁੰਦਾ ਹੈ ਵੀ ਜਿਹੜੇ ਮਿਲੇ ਹੈ ਅਸੀਂ ਵੀ ਮਿਲੀਏ, ਮੈਨੂੰ ਵੀ ਮਿਲ ਕਦੇ। ਮਤਲਬ ਇਹ ਨਹੀਂ ਵੀ ਕਿਸੇ ਨੇ ਮਿਲਣਾ, ਏਦਾਂ ਨਹੀਂ, ਕਿਸੇ ਨੇ ਆਉਣਾ ਹੈ, ਕਿਸੇ ਨੇ ਮਿਲਣਾ ਹੈ, ਮੈਨੂੰ ਦਰਸ਼ਨ ਦੇਣੇ ਨੇ, ਐ ਨਹੀਂ, ਐ ਨਹੀਂ। ਸਾਹਮਣੇ ਹੈਗਾ ਪਰ ਮੇਰੀ ਫੀਲਿੰਗ ਹੈ ਨਹੀਂ। ਇੱਕ ਟਾਈਮ ਦੇ ਉੱਤੇ ਇਹਨੂੰ ਤੇ ਮਿਲਿਆ ਮਿਲਿਆ ਲੱਗਦਾ, ਸਾਹਮਣੇ ਰਸ ਆ ਰਿਹਾ, ਮੈਨੂੰ ਫੀਲਿੰਗ ਹੈ ਨਹੀਂ। ਹੈਗਾ ਸਾਹਮਣੇ ਹੈ, ਕੁਦਰਤ ਦਾ ਸਿਸਟਮ ਸਾਡੇ ਸਾਹਮਣੇ ਹੈ, ਸਾਰਾ ਕੁਛ ਸਾਡੇ ਸਾਹਮਣੇ ਵਾਪਰਦਾ, ਪਰ ਇੱਕ ਫੀਲਿੰਗ 'ਚ ਜਿਉਂਦਾ, ਇੱਕ ਬੇਰਸਾ ਰਹਿੰਦਾ। ਉੱਥੇ ਫਿਰ ਕਿਸੇ ਨੂੰ ਵੇਖ ਕੇ ਨਾ ਆਪਣੇ ਅੰਦਰ ਚਾਅ ਪੈਦਾ ਹੁੰਦਾ ਹੈ ਵੀ ਮੇਰਾ ਵੀ ਜੀ ਕਰਦਾ, ਮੈਨੂੰ ਵੀ ਚਾਅ ਚੜਦਾ ਵੀ ਮੇਰੇ ਤੇ ਵੀ ਮਿਹਰ ਹੋਵੇ, ਮੇਰਾ ਵੀ ਰਸ ਬਣ ਜਾਏ, ਮੇਰਾ ਵੀ ਜ਼ਿੰਦਗੀ ਖਿੜੀ ਖਿੜੀ ਰਵੇ, ਮੈਂ ਵੀ ਕੁਦਰਤ ਦੇ ਨਾਲ ਇੱਕਮਿੱਕ ਹੋ ਕੇ ਰਵਾਂ, ਕੁਦਰਤ ਦੇ ਨਿਜਮਾਂ ਨੂੰ ਸਮਝ ਸਕਾਂ। ਹੈਗਾ ਤੇ ਸਾਹਮਣੇ ਹੀ ਹੈ ਤੂੰ, ਤੁਸੀਂ ਨੋਟ ਕਰੋ। ਵੇਖੋ ਕਦੀ ਕਦੀ ਆਪਾਂ ਇੱਥੇ ਇੱਥੇ ਬੈਠੇ ਹਾਂ ਦੀਵਾਨ 'ਚ, ਆਪਾਂ ਕਦੇ ਕਦੇ ਕਵਿਤਾ ਗਾਉਂਦੇ ਹਾਂ ਜਾਂ ਮੈਂ ਗੱਲ ਕਰਦਾ ਹੁੰਦਾ। ਮੈਂ ਕਈ ਵਾਰੀ ਦੀਵਾਨ ਸ਼ੁਰੂ ਕਰਦਾ ਤਾਂ ਮੈਂ ਕਹਿੰਦਾ ਹਵਾਵਾਂ ਵਿੱਚ ਦਰਿਆਵਾਂ ਵਿੱਚ ਨਦੀਆਂ ਵਿੱਚ ਪੱਤਿਆਂ ਵਿੱਚ ਬੱਚਿਆਂ ਦੀਆਂ ਮੁਸਕਰਾਹਟਾਂ ਵਿੱਚ ਦਿਲ ਦੀ ਧੜਕਣ ਵਿੱਚ ਤੂੰ ਹੀ ਤੂੰ ਹੈ। ਸਮਝੋ ਹੈ ਨਾ ਫੀਲ, ਅੱਧੇ ਮਿੰਟ ਦੀ ਕੁਝ ਹੈ ਨਾ, ਇਹ ਸਦਾ ਬਣੀ ਰਹੇ, ਇਹ ਹੈ ਮਿਲੋ ਪਿਆਰੇ ਜੀਆ। ਜਿਹੜਾ ਹਵਾ ਚ ਦਰਿਆ ਚ ਸਾਰੇ ਰੂਪਾਂ ਚ ਹੈਗਾ ਪਰ ਮੈਨੂੰ ਭੁੱਲ ਜਾਂਦਾ, ਮੇਰੇ ਲਈ ਅੱਧਾ ਕੁ ਮਿੰਟ ਯਾਦ ਆਉਂਦਾ ਫਿਰ ਉਹੀ ਹਾਲ ਹੋ ਜਾਂਦਾ, ਮੈਨੂੰ ਪੰਜ ਮਿੰਟ ਯਾਦ ਆਉਂਦਾ ਫਿਰ ਉਹੀ ਹਾਲ ਹੋ ਜਾਂਦਾ, ਕੀਰਤਨ ਸੁਣਦੇ ਆ ਦੀਵਾਨ ਲੱਗਿਆ ਗੱਲਾਂ ਕਰਦੇ ਆ ਚੇਤਾ ਆਉਂਦਾ ਫਿਰ ਉਹੀ ਹਾਲ ਹੋ ਜਾਂਦਾ। ਮੈਂ ਚਾਹੁੰਦਾ ਹਰ ਵੇਲੇ ਹਰ ਸਮੇਂ ਕਦੇ ਭੁੱਲਾ ਨਾ ਤੇਰੀ ਯਾਦ ਪਿਆਰਿਆ, ਭੁੱਲਾ ਨਾ ਤੇਰੀ ਯਾਦ ਪਿਆਰਿਆ, ਭੁੱਲਾ ਨਾ ਤੇਰੀ
ਪਿਆਰਿਆ ਕਦੇ ਤੇਰੀ ਯਾਦ ਪਿਆਰਿਆ ਕਦੇ ਭੁੱਲਣਾ ਨਾ ਤੇਰੀ ਕਦੇ ਨਾ रहे वजदी तेरी तार प्यारिया रहे वजदी तेरी तार प्यारिया तेरी तार प्यारिया रहे बोलो बोलो याद प्यारे याद प्यारे याद प्यारे याद प्यारे याद प्यारे याद प्यारे तेरी करो याद प्यारे याद प्यारे याद प्यारे तेरी याद प्यारे याद प्यारे तेरी याद प्यारे याद ਕਦੇ ਭੁੱਲਣਾ ਨਾ ਤੇਰੀ ਯਾਦ ਪਿਆਰਿਆ ਕਦੇ ਭੁੱਲਣਾ ਨਾ ਤੇਰੀ ਯਾਦ ਪਿਆਰਿਆ ਤੇਰੀ ਯਾਦ ਪਿਆਰਿਆ ਬੋਲੋ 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 ਪ੍ਰੋਬਲਮ ਇਹ ਹੈ ਕਿ ਚੇਤਾ ਤੇ ਆ ਜਾਂਦਾ ਕਿਸੇ ਦੇ ਚੇਤਾ ਕਰਾਉਣ ਤੇ ਫਿਰ ਭੁੱਲ ਜਾਂਦਾ ਫੀਲਿੰਗ ਜੀ ਬਣ ਜਾਂਦੀ ਹੈ ਕਿਸੇ ਦੇ ਚੇਤਾ ਕਰਾਉਣ ਤੇ ਰਸ ਜਿਹਾ ਬਣ ਜਾਂਦਾ ਕਿਸੇ ਦੇ ਕਹਿਣ ਤੇ ਜਿਹੜਾ ਕਿਸੇ ਦੇ ਕਹੇ ਤੇ ਹੀ ਯਾਦ ਆਵੇ ਉਹਨੂੰ ਪਿਆਰ ਥੋੜਾ ਕਹਿੰਦੇ ਹੈ ਜਿਹੜਾ ਆਪੇ ਯਾਦ ਆਵੇ ਉਹਨੂੰ ਪਿਆਰ ਕਹਿੰਦੇ ਹੈ ਜਿਹੜਾ ਯਾਦ ਰਵੇ ਉਹ ਪਿਆਰ ਹੁੰਦਾ ਹੈ ਬਿਨਾਂ ਕਹੇ ਤੋਂ ਹੀ ਜਿਹੜਾ ਯਾਦ ਰਵੇ ਉਹ ਪ੍ਰੇਮ ਹੁੰਦਾ ਹੈ ਇਸ ਕਰਕੇ ਫੀਲਿੰਗ ਬਣੀ ਰਵੇ ਸਾਡਾ ਰਸ ਬਣਿਆ ਰਵੇ ਆਨੰਦ ਬਣਿਆ ਰਵੇ ਅਸੀਂ ਯਾਦ ਰੱਖੀਏ ਉਸ ਸਮੱਗਰ ਨੂੰ ਉਸ ਵੱਡੇ ਨੂੰ ਉਸ ਸਮੁੱਚਤਾ ਨੂੰ
ਅਸਤਿਤਵ ਨੂੰ ਜਿਹਦਾ ਅਸੀਂ ਨਿੱਕਾ ਜਿਹਾ ਪਾਰਟ ਹਾਂ ਜਿਹਦਾ ਹਿੱਸਾ ਹਾਂ ਸਾਨੂੰ ਭੁੱਲੇ ਨਾ ਇਹ ਹਮੇਸ਼ਾ ਕਹਿੰਦੇ ਰਹਿਣਾ ਹੈ ਤੇ ਆ ਜਿਨ੍ਹਾਂ ਦਾ ਨਾਂ ਲੱਗਿਆ ਲੈਣ ਇਹਨਾਂ ਨੇ ਸਾਨੂੰ ਉਸ ਅਸਤਿਤਵ ਨਾਲ ਜੋੜਨ ਦੀ ਹੀ ਗੱਲ ਕੀਤੀ ਹੈ ਤੇ ਘਾਲਣਾ ਹੀ ਇਹ ਘਾਲੀ ਹੈ ਵੀ ਅਸੀਂ ਉਹਨੂੰ ਚੇਤਾ ਰੱਖ ਸਕੀਏ ਨਾ ਉਹਨਾਂ ਨੂੰ ਭੁੱਲਿਆ ਸੀ ਨਾ ਸਾਨੂੰ ਭੁੱਲੇ ਇਸੇ ਕਰਕੇ ਉਹਨਾਂ ਨੂੰ ਧੰਨ ਕਹੀਦਾ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਵਾਂਝੇ ਨਾ ਰਹੋ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ ਪੜੋ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ ਵਾਹ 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 ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ ਪੜੋ ਧੰਨ ਹੈ ਧੰਨ ਹੈ ਧੰਨ ਹੈ ਧੰਨ ਅਰਜਨ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ ਬੋਲਿਆ ਕਰੋ ਧੰਨ ਹੈ ਧੰਨ ਹੈ ਸ੍ਰੀ ਹਰਗੋਬਿੰਦ ਸਾਹਿਬ ਧੰਨ ਹੈ ਧੰਨ ਹੈ ਸ੍ਰੀ ਹਰਿ ਰਾਇ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰਿ ਰਾਇ ਸਾਹਿਬ ਧੰਨ ਹੈ ਬੋਲੋ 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 ਧੰਨ ਹੈ ਤੇਗ ਬਹਾਦਰ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਤੇਗ ਬਹਾਦਰ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ ਸਾਰੇ ਪੜੋ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ
ਗ੍ਰੰਥ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਗੁਰਾਂ ਦਾ ਪੰਥ ਖਾਲਸਾ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਸਾਧੂ ਸੰਗਤ ਜੀ ਧੰਨ ਹੈ ਗੁਰਾਂ ਦੀ ਸਾਧੂ ਸੰਗਤ ਜੀ ਪੜੋ ਪੜੋ ਧੰਨ ਸਤਨਾਮ ਸ਼੍ਰੀ ਵਾਹਿਗੁਰੂ ਜੋ ਸਤਨਾਮ ਸ਼੍ਰੀ ਵਾਹਿਗੁਰੂ ਜੋ ਸਤਨਾਮ ਸ਼੍ਰੀ ਪੜੋ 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 ਗੱਜ ਕੇ ਸਤਨਾਮ ਸ਼੍ਰੀ ਵਾਹਿਗੁਰੂ ਜੋ ਸਤਨਾਮ ਵਾਹਿਗੁਰੂ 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 ਜੋ ਵਾਹਿਗੁਰੂ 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 ਜੋ ਅੱਜ ਕੇ ਭਾਈ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰੇ ਮਿੱਠੜੇ ਲੱਗਣਗੇ ਬੋਲ ਪਿਆਰਿਆ ਮਿੱਠੜੇ ਲੱਗਣਗੇ ਗੱਜ ਕੇ ਗੱਜ ਕੇ ਵਾਹਿਗੁਰੂ ਜੀ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਜੀ ਵਾਹਿਗੁਰੂ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤ ਸੋਏ ਹਿੱਲੇ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਗੱਜ ਕੇ ਗੱਜ ਕੇ ਗੱਜ ਕੇ ਜਿੰਨੀ ਨਾਮ ਤੇ ਆਇਆ ਗਏ ਮੁਸਕਤ ਕਾਲ ਤੇ ਮੁਖ ਕੇਤੀ ਛੁੱਟੀ ਰੱਜ ਕੇ ਜਿੰਨੀ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਪਿੰਡ ਸਾਬੁ ਤੇਰਾ ਵਾਹਿਗੁਰੂ ਕਹੋ ਨਾਨਕ ਸਾਬੁ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਵਾਹਿਗੁਰੂ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਾਹਿਬ ਹੋਏ ਸਹਾਇ
ਅਰਜਨ ਹਰ ਗੋਬਿੰਦ ਨੂੰ ਸਿਮਰਾਓ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁਖ ਜਾਏ ਤੇ ਬਹਾਦਰ ਸਿਮਰਿਐ ਕਰਨਾਉ ਨਿਧਿਆ ਵੈ ਧਾਏ ਸਭ ਥਾਈਂ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਰੱਖੇ ਬੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇ ਚਲਾਈ ਤੇ ਗਵਾਹੀ ਦੇਖਣ ਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਸਿਸ ਦਿੱਤੇ ਬੰਨ ਬੰਨ ਕਟਾਏ ਖੋਪਰੀਆਂ ਲੁਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸੰਸਵਾਸਾਂ ਨਾਲ ਨਿਵਾਹੀ ਜਿਨ੍ਹਾਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਰੱਖੇ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੇ ਚੇਤੇ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇਤ ਦੇ ਤੇ ਫਤਿਹ ਬਿਰਧ ਕੀ ਪੈਚ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕਿਸ ਦਾਨ ਰਹਿਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਵੂੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇਸ ਦਾ ਸਹਾਈ ਦਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹਿਨਮਾਣਿਆਂ ਦੇ ਮਾਣ ਨੇ ਤਾਣਿਆਂ ਦੇ ਤਾਣ ਨੇ ਉੱਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਦੇ ਹਜ਼ੂਰ ਅਰਦਾਸ ਮਿੰਤੀ ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕੀਤੀ ਅੱਜ ਰਾਤਰੀ ਦੇ ਦੀਵਾਨ ਸਜਾਏ ਸਜੇ ਦੀਵਾਨਾਂ ਵਿੱਚ ਗੁਰਬਾਣੀ ਦੀਆਂ ਵਿਚਾਰਾਂ ਹੋਈਆਂ ਹਰੀ ਜਸ ਕੀਰਤਨ ਕੀਤਾ ਸਤਿਗੁਰੂ ਜੀ ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਆਪਣੇ ਬੱਚੇ ਸਮਝ ਕੇ ਮਾਫ਼ ਕਰਨਾ ਅੱਗੇ ਤੋਂ ਸੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਦਾ ਕੀਰਤਨ ਕਰਨ ਦਾ ਬਲ ਬਖਸ਼ਣਾ ਸਤਿਗੁਰੂ ਜੀ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਆਪ ਜੀ ਦੀ ਪਾਵਨ ਹਜ਼ੂਰੀ ਵਿੱਚ ਹਾਜ਼ਰੀਆਂ ਭਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤਿਲ ਫੁੱਲ ਭੇਟਾ ਪ੍ਰਵਾਨ ਕਰਨ ਆਈਆਂ ਸੰਗਤਾਂ ਨੂੰ ਗੁਰਮਤਿ ਦੀ ਸੋਝੀ ਬਖਸ਼ਣੀ ਆਪ ਜੀ ਦੇ ਦਰ ਘਰ ਦੇ ਸੇਵਕ ਬੀਬੀ ਅਵੀਤਾ ਜਹੋਲ ਇੰਗਲੈਂਡ ਨਿਵਾਸੀ ਵੱਲੋਂ 30ਵੇਂ ਜਨਮ ਦਿਨ ਨੂੰ ਮਨਾਉਂਦੇ ਹੋਏ ਸੱਚੇ ਪਾਤਸ਼ਾਹ ਜੀ ਸਾਰਾ ਪਰਿਵਾਰ ਆਪ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕਰਦੇ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ ਸਾਰੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਗੁਰਮਤਿ ਦੀ ਸੋਝੀ ਬਖਸ਼ਣੀ ਜੀ ਕੜਾ ਪ੍ਰਸ਼ਾਦ ਤਿਆਰ ਕਰਕੇ ਹਾਜ਼ਰ ਕੀਤਾ ਦਰ ਪ੍ਰਵਾਨ ਹੋਵੇ ਦਰ ਪ੍ਰਵਾਨਿਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੇਵਾ ਕੀਤੀ ਸੇਵਕਾਂ ਦੀ ਸੇਵਾ ਪ੍ਰਵਾਨ ਕਰਨੀ ਇਸੇ ਤਰ੍ਹਾਂ ਸੰਗਤਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ ਆਈਆਂ ਸੰਗਤਾਂ ਨੂੰ ਹੁਕਮਨਾਮਾ ਬਖਸ਼ੋ ਹੁਕਮਨਾਮੇ ਤੇ ਚੱਲਣ ਦੇ ਬਲ ਬਖਸ਼ੋ ਜੀ ਸਹੀ ਪਿਆਰੇ ਮੇਲ ਜਿਹੜਾ ਮਿਲੇ ਆਪ ਜੀ ਦਾ ਨਾਮ ਦਿੱਤਾ ਵੇ ਜੀ ਨਾਨਕ ਨਾਮ ਚੜ੍ਹਦੀ ਕਲਾ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਤੁਧ ਅੱਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਨਾ ਜਾਣੇ ਮੇਰਾ ਵਾਹਿਗੁਰੂ ਜੀ ਧਨਾਸਰੀ ਮਹਲਾ ਪੰਜਵਾਂ ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉਪਰ ਕਰਤਾਰਿਓ ਕਿਰਪਾ ਕਟਾਖੇ ਅਵਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉਪਰ ਕਰਤਾਰਿਓ
कृपा कटाखे अब लोकन कीनो दास का दुख बिधरे हो। हर जन रखे गुर गोविंद कंठ लाए अब गुण सब मेटे दयाल पुरख बख्शंद रहा। जो मांगे हैं ठाकुर अपने ते सोई सोई देवे नानक दास मुख ते जो बोले इहां उहां सच होवे। जो मांगे ठाकुर अपने ते सोई सोई देवे नानक दास मुख ते जो बोले इहां उहां सच होवे। वाहिगुरु जी का खालसा वाहिगुरु जी की फतेह।